यस बेटे अपां दूजा व्याह एकांगी लास्ट वीक स्टार्ट किया सी। वनगी बुक दे विच्चों एक कहानी कीती है अंग संग वरियाम सिंह संधू दी, ठीक है, जो कि मुख पात्र करतार ते अमरीक दे दुआले घूमती है। हुण अपना एकांगी चल रहा है दूजा व्याह। एकांगी किस्सा लिखा होया संत सिंह सेखों दा, जिस विच एकांगीकार ने दूजे व्याह दी समस्या नूं लैके उसनू बड़ी समझदारी नाल दलील दे नाल सुलझाउण दी कोशिश कीती गई है इस एकांगी विच। क्योंकि इस एकांगी विचली मुख पात्र एक निहाल कौर है जो कि पुराने ख्यालां दी है, और एक मनजीत कौर है जो कि आधुनिक विचारां वाली पढ़ी लिखी सुघड़ सियानी कुड़ी है। और जो निहाल कौर है वो ताने मेने देने वाली, नूह विच नुक्स कढ़न वाली ते दूजे विआह दीआं धमकियां देने वाली, जो कि आपां रीड कीता। और इसे एकांगी विच एक पात्र महत्वपूर्ण पात्र सुखदेव सिंह है जो कि मनजीत दा पति है और निहाल कौर दा पुत्र है, जो कि निहाल कौर दे कहने विच है। निहाल कौर नूं अपने पुत्र ते बड़ा माण है कि उसदा पुत्र कहने विच है ते मैं तां इसदा दूजा विआह कर देना, क्योंकि उह मनजीत दे विआह तों वी संतुष्ट नहीं है, क्योंकि उसदे विआह नूं 2.5 साल हो गया, अजे कोई बच्चा नहीं होया। ते इस समाज दे विच दूजे विआह दी समस्या उदों आउंदी है की कारण बनदे ने। आपां ऑलरेडी डिस्कस कीता कि एक तां कोई कुदरती तौर ते किसे दा कोई पति चले जांदा, किसी कोई पत्नी चले जांदी है ते जवानी दे विच ही, तां दूजे विआह दी नौबत आउंदी है। उहनों हट के समाज दी समस्या क्यों बनदी दूजे विआह दी, कि जिहड़ियां सस्सां ने एक दाज ना लियाउण ते नूं नूं धमकियां दिंदियां ने, डरावे दिंदियां ने दूजे विआह करन दी अपने पुत्तर दे। एक नूं तों पुत्तर दी इच्छा पोतरे दी इच्छा रखी जांदी है, जे उह पोतरे दी इच्छा पूरी नहीं ना करदी तां कह दित्ता जांदा कि मैं तां अपने पुत्तर दा दूजा विआह कर देना, ठीक है। एक समस्या उदों आउंदी है कि दाज दहेज बहुता नहीं लियाई, कि असीं तां गलती कर लई कि तूं लियाई की है, तूं अपने किहड़े घरों आई आ, मैं तां अपने पुत्तर दा दूजा विआह कर देना, मैनूं तां बड़े वड्डे वड्डे घरां दीआं कुड़ियां मिलदियां ने। इह वी इक समस्या बनदी है। इक जिहड़ी नूंह आई है उहदे औलाद नहीं होई, उह वी इक समस्या बनदी है। हुण इसे कांगी विच की समस्या बनी है, निहाल कौर जो कि मुख पात्र है, मनजीत कौर भी मुख पात्र है, पर दोनों के ख्याल वक्रे वक्रे ने। एक पुराने विचारां दी धारनी है कौन निहाल कौर, पढ़ी लिखी भी नहीं है, सिर्फ घर का काम काज करना जानती है, हर समय चरखा डाह के बैठी रहती है। तो चरखा डाह के बैठी होंगी है जदों अपनी नूह जो कि पढ़ी लिखी मनजीत है सुखदेव की पत्नी है, उसे हर काम विच नुक्स कढ़दी है। उसे खाना बनाने तो लैके उसे देर नाल काम करना, अपने पति का नाम क्यों लैंदी है, ठीक है, उन्हें सब्जी नहीं बनानी आती, कई कई तरह के नुक्स कट के उन्होंने हर वक्त ताने मेने दिंदी है। पर मनजीत जो कि आधुनिक विचार वाली है, इस एकांगी विच पढ़ी लिखी है, वह सलीके दे नाल बड़ी समझदारी दे नाल अपनी सस दियां वधीकियां नूं सहन करती है। देखो जड़ी कुड़ी अपने बाबल का घर छड के दूजे घर व्याही जाती है ना, उहदियां भी कुछ फीलिंग्स होंदियां, उहदे कोई अरमान होंदे ने। पर जे सहुरे घर वाले तंग करन तां जिहड़ी कुड़ी है ना वह यह नहीं चाहती कि मैं अपने माता पिता नूं परेशान करां, इस करके वह एडजस्ट करन दी कोशिश करती है। जिवें इस एकांगी विच मनजीत है जिहड़ी अपनी नूंह दीआं अपनी सस दीआं वधीकियां दा गुस्सा नहीं करदी, उहनूं बड़ी सलीके नाल समझदारी नाल दलील नाल हासे मजाक विच लिजा के सुलझाउण दी कोशिश करती है, हासे मजाक विच लै के जांदी अपनी सस दीआं गल्लां दा, कोई गुस्सा नहीं करदी। ये सियाणियां पढ़िया लिखिया कुड़ियां इस तरह ही करदियां ने। पर हाँ जदों सिरों पानी लंघ जाए तां जिहड़ियां नूहां ने उन्हां नूं बोलना भी पैंदा है, उन्हां नूं अपने हक्कां लई जागरूक भी होना पैंदा है। ते इसे कांगी दे विच जो मनजीत है उसने एक इस्त्री सभा की मैंबर भी है, क्योंकि उसकी जिहड़ी गुआंढण है उन्हें इस्त्री सभा बनाई हुई है। होर जिहड़ियां पढ़िया लिखिया इस्त्रियां नाल मिलके वह क्यों बनाई है इस्त्री सभा, औरतों के हकों की राखी लई, औरतों नूं उन्हां दे हक दिवाउण लई, तां जो जिहड़ी अजकल दी औरत है वह कोई घर की चार दीवारी च कैद नहीं है, वह पढ़ी लिखी है, वह अपने हकों प्रति जागरूक हो चुकी है, जो कि इस एकांगी विच मनजीत है। हुण
ਹੁਣ ਆਪਾਂ ਜਿੱਥੋਂ ਤੱਕ ਇਕਾਂਗੀ ਪੜਿਆ ਉੱਥੋਂ ਤੱਕ ਤਾਂ ਆਪਾਂ ਇਹੀ ਪੜ੍ਹਦੇ ਆ ਕਿ ਨਿਹਾਲ ਕੌਰ ਜਿਹੜੀ ਪੁਰਾਣੇ ਖਿਆਲਾਂ ਦੀ ਹੈ ਆਪਣੀ ਨੂੰਹ ਨੂੰ ਹਰ ਗੱਲ ਤੇ ਤਾਨੇ ਮੇਨੇ ਦਿੰਦੀ ਹੈ ਤੇ ਹੁਣ ਨੌਬਤ ਇੱਥੇ ਪਹੁੰਚ ਗਈ ਕਿ ਉਹਨੇ ਕਹਿ ਦਿੱਤਾ ਕਿ ਮੈਂ ਆਪਣੇ ਦੂਜੇ ਆਪਣੇ ਪੁੱਤਰ ਦਾ ਦੂਜਾ ਵਿਆਹ ਕਰ ਦੇਣਾ ਸੁਖਦੇਵ ਦਾ ਜੋ ਕਿ ਪੁੱਤਰ ਉਸਦੇ ਕਹਿਣੇ ਵਿੱਚ ਹੈ ਪਰ ਜਿਹੜਾ ਪੁੱਤਰ ਸੁਖਦੇਵ ਹੈ ਉਹ ਆਪਣੀ ਪਤਨੀ ਮਨਜੀਤ ਕੌਰ ਦੀਆਂ ਭਾਵਨਾਵਾਂ ਦੀ ਵੀ ਕਦਰ ਕਰਦਾ ਕਿਉਂਕਿ ਉਹ ਪੜ੍ਹਿਆ ਲਿਖਿਆ ਹੈ ਜੇ ਨੌਜਵਾਨ ਪੀੜ੍ਹੀ ਅੱਗੇ ਆ ਜਾਏ ਤਾਂ ਜਿਹੜੇ ਪੁਰਾਣੇ ਖਿਆਲਾਂ ਵਾਲੇ ਲੋਕ ਨੇ ਉਹਨਾਂ ਨੂੰ ਬਦਲਿਆ ਜਾ ਸਕਦਾ ਜਿਵੇਂ ਕਿ ਇਸ ਇਕਾਂਗ ਵਿੱਚ ਜਦੋਂ ਇਕਾਂਗੀ ਕੰਪਲੀਟ ਹੋਣਾ ਆਪਣੇ ਸਿਖਰ ਤੇ ਪਹੁੰਚਣਾ ਤਾਂ ਮਨਜੀਤ ਨੇ ਤੇ ਸੁਖਦੇਵ ਨੇ ਬੜੇ ਸਲੀਕੇ ਦੇ ਨਾਲ ਬੜੀ ਸਮਝਦਾਰੀ ਦਲੀਲਬਾਜ਼ੀ ਨਾਲ ਆਪਣੀ ਜਿਹੜੀ ਮਨਜੀਤ ਹੈ ਉਹ ਆਪਣੀ ਸੱਸ ਨੂੰ ਬਦਲ ਦਿੰਦੀ ਹੈ ਸੋਚ ਨੂੰ ਬਦਲਦੀ ਹੈ ਪਰ ਕਦੋਂ ਬਦਲਦੀ ਹੈ ਜਦੋਂ ਉਸਦੀ ਆਪਣੀ ਧੀ ਸੁਖਦੇਵ ਕੌਰ ਦੇ ਘਰੋਂ ਵੀ ਚਿੱਠੀ ਆ ਜਾਂਦੀ ਹੈ ਕਿ ਉਸਦੇ ਪਤੀ ਨੇ ਵੀ ਉਸਨੂੰ ਦੂਜੇ ਵਿਆਹ ਕਰਨ ਦੀ ਧਮਕੀ ਦੇ ਦਿੱਤੀ ਹੈ ਕਿਉਂਕਿ ਉਸਦਾ ਪਤੀ ਹੈ ਜਿਹੜਾ ਮਾੜੀਆਂ ਆਦਤਾਂ ਦਾ ਸ਼ਿਕਾਰ ਹੈ ਬਲਵੰਤ ਜਿਸਦਾ ਨਾਮ ਹੈ ਜੋ ਕਿ ਸਹਾਇਕ ਪਾਤਰ ਨੇ ਬਲਵੰਤ ਸੁਖਦੇਵ ਕੌਰ ਦਾ ਪਤੀ ਗੁਰਦੀਪ ਸਿੰਘ ਨਿਹਾਲ ਕੌਰ ਦਾ ਪਤੀ ਔਰ ਜੋ ਨਿਹਾਲ ਕੌਰ ਹੈ ਉਹ ਇਸ ਕਰਕੇ ਵੀ ਉਸਦਾ ਦੂਜਾ ਵਿਆਹ ਕਰਵਾ ਦੇਣਾ ਚਾਹੁੰਦੀ ਕਿਉਂਕਿ ਉਸਦੇ ਅੰਦਰ ਕਿਤੇ ਨਾ ਕਿਤੇ ਈਰਖਾ ਦੀ ਬਦਲੇ ਦੀ ਭਾਵਨਾ ਹੈ ਕਿਉਂਕਿ ਉਸਦਾ ਪਤੀ ਗੁਰਦਿੱਤ ਸਿੰਘ ਵੀ ਉਸਨੂੰ ਦੂਜੇ ਵਿਆਹ ਦੀਆਂ ਧਮਕੀਆਂ ਦਿੰਦਾ ਰਿਹਾ ਇੱਥੋਂ ਤੱਕ ਕਿ ਉਸਨੇ ਤਾਂ ਵਿਆਹ ਵੀ ਕਰਵਾ ਲਿਆ ਕਿਸੇ ਪਤੀ ਨੇ ਨਿਹਾਲ ਕੌਰ ਦੇ ਨੇ ਉਹੀ ਗੱਲ ਉਹ ਦੁਹਰਾਉਣਾ ਚਾਹੁੰਦੀ ਹੈ ਇਸ ਕਰਕੇ ਇਸ ਇਕਾਂਗੀ ਦਾ ਸਿਰਲੇਖ ਬਿਲਕੁਲ ਢੁਕਵਾਂ ਹੈ ਆਪਾਂ ਨਾਲ ਦੀ ਨਾਲ ਕੁਐਸਚਨਸ ਕਰ ਲੈਣੇ ਅੱਜ ਕਿਉਂਕਿ ਆਪਣਾ ਜਿਹੜੀ ਇਹ ਰਚਨਾ ਕੰਪਲੀਟ ਕਰਨੀ ਆਪਾਂ ਕੱਲ ਤੱਕ ਕੁਐਸਚਨ ਵਿਦ ਕੁਐਸਚਨ ਆਨਸਰ ਠੀਕ ਹੈ ਫਿਰ ਆਪਾਂ ਵਾਰਤਕ ਲੇਖ ਸਟਾਰਟ ਕਰਨਾ ਹੈ ਇਸ ਵੀਕ ਵਿੱਚ ਆਪਾਂ ਸਿਲੇਬਸ ਕਵਰ ਕਰ ਲੈਣਾ ਸਿਰਲੇਖ ਕਿਉਂ ਢੁਕਵਾਂ ਦੂਜਾ ਵਿਆਹ ਇਕਾਂਗੀ ਦਾ ਸਿਰਲੇਖ ਬਿਲਕੁਲ ਢੁਕਵਾਂ ਜੋ ਕਿ ਇਕਾਂਗੀਕਾਰ ਨੇ ਇਸਦਾ ਨਾਮ ਲਿਖਿਆ ਦੂਜਾ ਵਿਆਹ ਕਿਉਂਕਿ ਇਸ ਇਕਾਂਗੀ ਦੇ ਵਿੱਚ ਦੂਜੇ ਵਿਆਹ ਦੀ ਸਮੱਸਿਆ ਨੂੰ ਲੈ ਕੇ ਉਸਨੂੰ ਬੜੀ ਦਲੀਲ ਦੇ ਨਾਲ ਸਮਝਦਾਰੀ ਨਾਲ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਸ ਇਕਾਂਗੀ ਵਿੱਚ ਤਿੰਨ ਚਾਰ ਵਾਰ ਦੂਜੇ ਵਿਆਹ ਨੂੰ ਦੁਹਰਾਇਆ ਗਿਆ ਕਿਸ ਕਿਸ ਵੱਲੋਂ ਨਿਹਾਲ ਕੌਰ ਹੈ ਜਿਹੜੀ ਆਪਣੀ ਨੂੰਹ ਮਨਜੀਤ ਨੂੰ ਹਰ ਵੇਲੇ ਧਮਕੀਆਂ ਦਿੰਦੀ ਦੂਜੇ ਵਿਆਹ ਦੀਆਂ ਤੇ ਨਿਹਾਲ ਕੌਰ ਆਪ ਇਸ ਗੱਲ ਦਾ ਸ਼ਿਕਾਰ ਹੋਈ ਹੈ ਕਿਉਂਕਿ ਉਸਦਾ ਪਤੀ ਉਸਨੂੰ ਹਮੇਸ਼ਾ ਧਮਕੀਆਂ ਦਿੰਦਾ ਰਿਹਾ ਦੂਜਾ ਵਿਆਹ ਕਰਵਾਉਂਦੀ ਹੈ ਤੇ ਉਸਨੇ ਦੂਜਾ ਵਿਆਹ ਕਰਵਾ ਵੀ ਲਿਆ ਕਿਉਂਕਿ ਉਹ ਸੰਤੁਸ਼ਟੀ ਨਹੀਂ ਹੋਇਆ ਇੱਕ ਮੁੰਡਾ ਤੇ ਕੁੜੀ ਹੋਣ ਦੇ ਬਾਵਜੂਦ ਵੀ ਸੁਖਦੇਵ ਸਿੰਘ ਵੀ ਸੀਗਾ ਨਿਹਾਲ ਕੌਰ ਕੋਲ ਸੁਖਦੇਵ ਕੌਰ ਵੀ ਸੀ ਫਿਰ ਵੀ ਉਹ ਕਹਿੰਦਾ ਮੈਂ ਦੂਜਾ ਵਿਆਹ ਕਰਵਾਉਣਾ ਫਿਰ ਇਸ ਇਕਾਂਗੀ ਦੇ ਵਿੱਚ ਜਿਹੜੀ ਨਿਹਾਲ ਕੌਰ ਦੀ ਬੇਟੀ ਹੈ ਉਸਦਾ ਪਤੀ ਵੀ ਕਹਿੰਦਾ ਕਿ ਮੈਂ ਦੂਜਾ ਵਿਆਹ ਕਰਵਾ ਲੈਣਾ ਕਿਉਂਕਿ ਉਹ ਸ਼ਰਾਬੀ ਹੈ ਉਹਨੂੰ ਡਰਾਉਂਦਾ ਧਮਕਾਉਂਦਾ ਤੇ ਮਨਜੀਤ ਦੀ ਸੱਸ ਮਨਜੀਤ ਨੂੰ ਦੂਜੇ ਵਿਆਹ ਦੀਆਂ ਧਮਕੀਆਂ ਦਿੰਦੀ ਹੈ ਇਸ ਤਰ੍ਹਾਂ ਇਸ ਇਕਾਂਗੀ ਵਿੱਚ ਚਾਰ ਪੰਜ ਵਾਰੀ ਦੂਜਾ ਵਿਆਹ ਸ਼ਬਦ ਆਇਆ ਦੂਜੇ ਵਿਆਹ ਦੀਆਂ ਧਮਕੀਆਂ ਦਿੱਤੀਆਂ ਗਈਆਂ ਵੱਖ ਵੱਖ ਪਾਤਰਾਂ ਦੇ ਵੱਲੋਂ ਸੁਖਦੇਵ ਵੀ ਦੂਜੇ ਵਿਆਹ ਦੀ ਗੱਲ ਕਦੋਂ ਕਰਦਾ ਹਾਂ ਠੀਕ ਹੈ ਉਹ ਮਨਜੀਤ ਨੂੰ ਮਜ਼ਾਕ ਕਰਦਾ ਕਿ ਹਾਂ ਮੇਰੀ ਮਾਂ ਨੇ ਮੇਰਾ ਦੂਜਾ ਵਿਆਹ ਕਰ ਦੇਣਾ ਪਰ ਮੈਂ ਤੇਰੇ ਨਾਲ ਹੀ ਰਹਿਣਾ ਜਿਹੜੀ ਦੂਜੀ ਨੂੰਹ ਆਏਗੀ ਉਹ ਮਾਂ ਦੀ ਸੇਵਾ ਕਰਨ ਲਈ ਹੋਏਗੀ ਕਿਉਂਕਿ ਉਹ ਪੜ੍ਹਿਆ ਲਿਖਿਆ ਹੈ ਇਸ ਤਰ੍ਹਾਂ ਇਸ ਇਕਾਂਗੀ ਦਾ ਸਿਰਲੇਖ ਬਿਲਕੁਲ ਢੁਕਵਾਂ ਹੈ ਠੀਕ ਹੈ ਹੁਣ ਆਪਾਂ ਗੱਲ ਕਰੀਏ ਕਿਹੜੀ ਸਮੱਸਿਆ ਲਈ ਗਈ ਹੈ ਇਸ ਇਕਾਂਗੀ ਵਿੱਚ ਵਿਸ਼ਾ ਕੀ ਲਿਆ ਸਮਾਜ ਵਿਚਲੀ ਇੱਕ ਕੁਰੀਤੀ ਕਿਹੜੀ ਕੁਰੀਤੀ ਹੈ ਦੂਜੇ ਵਿਆਹ ਦੀ ਸਮੱਸਿਆ ਦੂਜੇ ਵਿਆਹ ਦੀ ਸਮੱਸਿਆ ਲਈ ਗਈ ਹੈ ਪਰ ਇਸ ਇਕਾਂਗੀ ਵਿੱਚ ਦੂਜੇ ਵਿਆਹ ਦੀ ਸਮੱਸਿਆ ਨੂੰ ਲੈਂਦੇ ਹੋਏ ਉਲਝਣਾਂ ਨੂੰ ਦਰਸਾਉਂਦੇ ਹੋਏ ਉਸ ਉਲਝਣ ਨੂੰ ਹੱਲ ਕਰਨ ਦੇ ਲਈ ਸੁਝਾਅ ਵੀ ਪੇਸ਼ ਕੀਤੇ ਗਏ ਨੇ ਇਸ ਇਕਾਂਗੀ ਵਿੱਚ ਸੁਲਝਾਇਆ ਵੀ ਕਿਹਾ ਕਿਉਂਕਿ ਇਸ ਇਕਾਂਗੀ ਦੀ ਮੁੱਖ ਪਾਤਰ ਸੱਸ ਹੈ ਜਿਹੜੀ ਨਿਹਾਲ ਕੌਰ ਆਪਣੀ ਨੂੰਹ ਮਨਜੀਤ ਕੌਰ ਨੂੰ ਦੂਜੇ ਵਿਆਹ ਦੀਆਂ ਧਮਕੀਆਂ ਦਿੰਦੀ ਹੈ ਜਦਕਿ ਉਸਦੀ ਨੂੰਹ ਬੜੀ ਸਿਆਣਪ ਤੋਂ ਕੰਮ ਲੈਂਦੇ ਹੋਏ ਆਪਣੀ ਸੱਸ ਦੀਆਂ ਵਧੀਕੀਆਂ ਨੂੰ ਸਹਿਣ ਕਰਦੀ ਹੈ ਵਧੀਕੀਆਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਘਰ ਦਾ ਮਾਹੌਲ ਸੁਖਾਵਾ ਬਣਾਉਣ ਦੀ ਕੋਸ਼ਿਸ਼ ਵਿੱਚ ਹੈ ਉਹ ਹਮੇਸ਼ਾ ਔਰ ਉਹਨੇ ਬਣਾਇਆ ਵੀ ਕਲੀਅਰ ਹੈ ਇਹ ਵਿਸ਼ਾ ਹੈ ਤੇ ਦੂਜੇ ਪਾਸੇ ਮਨਜੀਤ ਦੀ ਭੂਮਿਕਾ ਜੇ ਆਪਾਂ ਦੇਖੀਏ ਤਾਂ ਬਹੁਤ ਹੀ ਵਧੀਆ ਪੜ੍ਹੀ ਲਿਖੀ ਆਧੁਨਿਕ ਵਿਚਾਰਾਂ ਵਾਲੀ ਕੁੜੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਈ ਹੈ ਜਿਸ ਨੇ ਕਿ ਦੂਜੇ ਵਿਆਹ ਦੀ ਸਮੱਸਿਆ ਨੂੰ ਇਸਤਰੀ ਸਭਾ ਬਣਾ ਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਹੈ
इस समस्या नूं पेश करन दे लई पुरानी ते नवीं पीढ़ी दे विचारां नूं पेश कीता गया इस एकांगी विच। पुरानी ते नवीं पीढ़ी दे विचारां नूं, पुरानी पीढ़ी की प्रतिनिधता कौन करती है बेटे? निहाल कौर। नवीं पीढ़ी की प्रतिनिधता करने वाली, रिप्रजेंट करने वाली कौन है? मनजीत कौर। क्लीयर है। अंत विच कहानी जिहड़ी इस एकांगी का विषय है, इस एकांगी का जिहड़ा प्लाट है उस समय शिखर ते चढ़दा है जदों कि जिहड़ी पढ़ी लिखी है आधुनिक विचारां वाली मनजीत है निहाल कौर की बेटी नाल जो वापरदा है कि उसका पति उसनू दूजे विआह की धमकी दिंदा है तां उसनू सुलझाउण दे लई दृढ़ इरादा करती है। विश्वास तो आउंदी है कि सुखदेव कौर की समस्या साडी इस्तरी सभा हल करेगी। उस समय पुरानी सोच वाले पात्र निहाल कौर वर्गे भी अपने आप नू बदल लैंदे ने ते अपनी गलती की माफी मंगदे हन। क्लीयर है। हुण आपां रीडिंग करिए जिथों आपां रीडिंग स्टार्ट करनी सी बेटे। आपां रीडिंग कीती सी स्टार्ट निहाल कौर दे डायलॉग नाल कि निहाल कौर अजे तक उन्हों धमकियां दे जांदी है कि तू यह जिहड़ी इस्तरी सभा बनाई है इस्तरी सभा बना के तुसीं की कर लोगियां, की जग जित लोगियां। ਤੇ ਉਹ ਕੀ ਕਹਿੰਦੀ ਹੈ ਕਿ ਅਸੀਂ ਤਾਂ ਤੇਰਾ ਦੂਜਾ ਵਿਆਹ ਕਰ ਦੇਣਾ। ਪਰ ਮਨਜੀਤ ਕੀ ਕਹਿੰਦੀ, ਮੇਰਾ ਤਾਂ ਕੋਈ ਨਹੀਂ ਜੀ ਕਰਦਾ, ਤੁਸੀਂ ਆਪਣੇ ਪੁੱਤ ਦੇ ਦੂਜੇ ਵਿਆਹ ਦੇ ਡਰਾਵੇ ਦਿੰਦੇ ਰਹਿੰਦੇ ਹੋ। ਪਰ ਮਾਂ ਜੀ, ਮੈਂ ਮਗਰੋਂ ਨਹੀਂ ਲੈਣ ਵਾਲੀ, ਐਡੀ ਸੌਖੀ ਤੁਸੀਂ ਕਰੋ ਸਹੀ ਆਪਣੇ ਪੁੱਤ ਦਾ ਦੂਜਾ ਵਿਆਹ, ਮੈਂ ਤੁਹਾਡੇ ਦਰ ਤੇ ਸ਼ਹੀਦ ਹੋ ਕੇ ਮਰ ਜਾਣਾ, ਮਰਨ ਵਰਤ ਰੱਖ ਕੇ ਮਰ ਜਾਣਾ ਗਾਂਧੀ ਵਾਂਗੂ। ਇਹ ਕੀ ਹੈ, ਇੱਕ ਸਲੀਕੇ ਵਾਲੀ ਜਿਹੜੀ ਨੂੰਹ ਹੈ ਨਾ, ਉਹ ਉੱਥੇ ਹੀ ਰਹਿਣਾ ਚਾਹੁੰਦੀ ਹੈ। ਦੇਖੋ ਜਿਹੜੀ ਨੂੰਹ ਹੈ, ਜੋ ਨੂੰਹ ਦੇ ਰੂਪ ਵਿੱਚ ਸਹੁਰੇ ਘਰ ਵਿੱਚ ਆਈ ਆਪਣੇ ਬਾਬਲ ਦਾ ਘਰ ਛੱਡ ਕੇ, ਉਹ ਨਹੀਂ ਚਾਹੁੰਦੀ ਕਿ ਮੈਂ ਆਪਣੇ ਮਾਤਾ ਪਿਤਾ ਨੂੰ ਪਰੇਸ਼ਾਨ ਕਰਾਂ, ਮਾਤਾ ਪਿਤਾ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੀ। ਇਸ ਕਰਕੇ ਉਹ ਬੜੇ ਸਲੀਕੇ ਦੇ ਨਾਲ ਆਪਣੇ ਸਹੁਰੇ ਘਰ ਵਿੱਚ ਹੋਣ ਵਾਲੀਆਂ ਵਧੀਕੀਆਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੀ ਹੈ, ਵਧੀਕਿਆਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਅੱਗੇ ਕੀ ਕਹਿੰਦੀ ਹੈ, ਮਰਨ ਦੇ ਡਰਾਵੇ ਤੂੰ ਖੁਸ਼ੀ ਦੇ। ਕੌਣ ਕਹਿੰਦੀ? ਨਿਹਾਲ ਕੌਰ ਆਪਣਾ ਰੋਹ ਵਾਲਾ ਜਿਹੜਾ ਆਪਣਾ ਹੈ ਨਾ, ਡਰਾਉਣ ਧਮਕਾਉਣ ਵਾਲਾ ਆਪਣਾ ਬੋਲ ਚਾਲ ਹੈ, ਉਹ ਨਹੀਂ ਛੱਡਦੀ। ਉਹ ਕਹਿੰਦੀ ਤੂੰ ਖੁਸ਼ੀ ਦੇ ਭਾਵੇਂ ਡਰਾਵੇ, ਮੈਂ ਤੇਰੇ ਡਰਾਵੇ ਤੋਂ ਡਰਨ ਵਾਲੇ ਨਹੀਂ। ਮਨਜੀਤ ਚੌਂਕੇ ਵਿੱਚ ਚਲੇ ਜਾਂਦੀ ਹੈ, ਚੰਗਾ ਬਈ ਫਿਰ ਤਾਂ ਭੁੱਖੇ ਹੀ ਮਰਨੇ ਪੈਣਾ, ਹੁਣ ਤਾਂ ਕੁਣਕੇ ਖਾ ਲਈਏ। ਕੁਣਕੇ ਦਾ ਮਤਲਬ ਹੁੰਦਾ ਕੜਾਹ ਖਾ ਲਈਏ, ਜਿਹੜਾ ਕਿ ਉਸਨੇ ਬਣਾਉਣਾ, ਕਿਉਂਕਿ ਉਹਨੇ ਮਾਂ ਜੀ ਨੂੰ ਪੁੱਛਿਆ, ਪ੍ਰਵਾਨਗੀ ਲਈ ਹੈ ਕਿ ਕੜਾਹ ਵੀ ਬਣਾ ਲਈਏ, ਘਰ ਪ੍ਰਾਹੁਣਾ ਆਉਣ ਵਾਲਿਆ। ਉਹਨੂੰ ਅੰਦਰੋਂ ਪਤਾ ਕਿ ਉਸਦਾ ਪਤੀ ਆਉਣਾ, ਪਰ ਉਹ ਦੱਸਦੀ ਨਹੀਂ ਹੈ। ਉਹਨੇ ਕੀ ਕਿਹਾ, ਕੀ ਪਤਾ ਉਸਦੀ ਇਸਤਰੀ ਦੀ ਸਕੱਤਰ ਕੀ ਨਾਮ ਰੱਖਿਆ, ਸੁਖਰਾਜ ਕੌਰ ਨੇ ਆਉਣਾ। ਚੰਗਾ ਕਰ ਲੈ ਮਨ ਦੀਆਂ ਮਰਜ਼ੀਆਂ, ਆ ਲੈਂਦੇ ਮੁੰਡੇ ਨੂੰ, ਮੈਂ ਹੀ ਨਰਮ ਟੱਕਰੀ ਹਾਂ ਤੈਨੂੰ, ਹੋਰ ਜੱਟੀਆਂ ਵਰਗੀ ਹੋਵਾਂ ਤਾਂ ਖੰਡ ਕੇ ਉਹਨੂੰ ਜਿੰਦੇ ਨਾ ਲਾ ਦੇਵਾਂ। ਇਹ ਨਿਹਾਲ ਕੌਰ ਅਜੇ ਆਪਣੇ ਆਪ ਨੂੰ ਨਰਮ ਸੁਭਾਅ ਵਾਲੀ ਕਹਿੰਦੀ ਹੈ ਮਨਜੀਤ ਦੇ ਅੱਗੇ। ਕਹਿੰਦੀ ਜੇ ਕੋਈ ਹੋਰ ਸੱਸ ਹੁੰਦੀ ਨਾ ਜੱਟੀਆਂ ਵਰਗੀ ਤਾਂ ਘਿਓ ਖੰਡ ਨੂੰ ਜਿੰਦੜੇ ਲਾ ਕੇ ਰੱਖਦੀ। ਇਹਦਾ ਮਤਲਬ ਇਹ ਕਹਿੰਦੀ, ਮੈਂ ਤਾਂ ਤੈਨੂੰ ਖਾਣ ਪੀਣ ਦੀ ਖੁੱਲ ਰੱਖੀ ਹੋਈ ਹੈ। ਨਿਹਾਲ ਕੌਰ ਇਹ ਉਹਨੂੰ ਕਹਿੰਦੀ ਹੈ, ਕਹਿੰਦੀ ਮੈਂ ਤਾਂ ਤੈਨੂੰ ਅਜੇ ਕੋਈ ਬੰਦਿਸ਼ ਹੀ ਨਹੀਂ ਲਾਈ, ਤੇ ਤੂੰ ਆਪਣੇ ਆਪ ਵਿੱਚ ਪਤਾ ਨੀ ਕੀ ਸਮਝਦੀ ਆਪਣੇ ਆਪ ਨੂੰ ਪੜ੍ਹੀ ਲਿਖੀ ਹੋ ਕੇ। ਅੱਗੋਂ ਕੀ ਕਹਿੰਦੀ ਹੈ, ਨਰਮਤਾ ਮਾਂ ਜੀ ਤੁਸੀਂ ਬੜੇ ਹੋ, ਕੜਾਹ ਨਾਲੋਂ ਵੀ ਕੂਲੇ ਹੋ। ਇਹਦਾ ਕੀ ਭਾਵ ਹੈ, ਉਹ ਹਾਸੇ ਮਜ਼ਾਕ ਲੈ ਕੇ ਜਾਂਦੀ ਹੈ ਆਪਣੀ ਸੱਸ ਦੀ ਗੱਲ ਨੂੰ, ਕੜਾਹ ਨਾਲੋਂ ਵੀ ਕੂਲੇ। ਕੜਾਹ ਜਿਹੜਾ ਹੈ ਨਰਮ, ਦੇਸੀ ਘਿਓ 'ਚ ਬਣਿਆ ਹੋਵੇ ਤਾਂ ਸਵਾਦ ਬਣਦਾ, ਨਰਮ ਬਣਦਾ। ਅੱਗੋਂ ਨਿਹਾਲ ਕੌਰ ਕਹਿੰਦੀ, ਜਬਰ ਨਾ ਕਰੀ ਜਾ, ਐਵੇਂ ਮਖੌਲੀ ਜਾਣ ਲਿਆ ਮੈਨੂੰ ਇਹਨੇ। ਉਹਨੂੰ ਗੁੱਸਾ ਲੱਗਦਾ ਕਿ ਮੇਰੀ ਹਰ ਗੱਲ ਦਾ ਮਜ਼ਾਕ ਬਣਾਉਂਦੀ ਹੈ, ਆ ਲੈਂਦੇ ਤੇਰੀ ਸਕੱਤਰ ਨੂੰ, ਖਵਾਊ ਉਹਨੂੰ ਮੈਂ ਕੜਾਹ, ਗੁੱਤੋਂ ਫੜ ਕੇ ਬਾਹਰ ਨਾ ਕੱਢ ਦਿੱਤਾ ਦੋਵਾਂ ਨੂੰ। ਬਾਹਰ ਟਾਂਗੇ ਦਾ ਖੜਾਕ ਸੁਣਾਈ ਦਿੰਦਾ, ਕਿਉਂਕਿ ਉਹਨੇ ਕਿਹਾ ਨਾ ਕਿ ਅੱਜ ਕਾਂ ਬਨੇਰੇ ਤੇ ਬੋਲਦਾ, ਘਰ ਮਹਿਮਾਨ ਆਉਣਾ। ਕਹਿੰਦੀ ਆਉਣਾ ਕਿੰਨੇ? ਉਹ ਕਹਿੰਦੀ ਸ਼ਾਇਦ ਮੇਰਾ ਵੀਰ ਆ ਜਾਏ। ਕਹਿੰਦੀ ਜੇ ਵੀਰ ਨੇ ਆਉਣਾ, ਵੀਰ ਨਾਲ ਚਲੇ ਜਾਈ ਲੁਧਿਆਣੇ ਆਪਣੇ ਜਿਹੜਾ ਸੁਖਦੇਵ ਨੂੰ ਮਿਲਣ, ਤੇ ਉਹਦੇ ਕੰਨ ਵੀ ਭਰਦੀ। ਉਹ ਕਹਿੰਦੀ ਨਹੀਂ ਮਾਂ ਜੀ, ਐਸੀ ਕਿਹੜੀ ਗੱਲ ਹੈ। ਫਿਰ ਕਹਿੰਦੀ ਮੇਰੀ ਸੁਖਰਾਜ ਨੇ ਆਉਣਾ, ਸਕੱਤਰ ਨੇ, ਪਰ ਅੰਦਰੋਂ ਉਹਨੂੰ ਪਤਾ ਮੇਰੇ ਪਤੀ ਸੁਖਦੇਵ ਨੇ ਆਉਣਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਾ। ਅੱਗੇ ਜਾ ਕੇ ਉਲਝਣ ਖੁੱਲਦੀ ਹੈ। ਉਬਲਦੀ ਚਾਸ ਨੂੰ ਥੱਲੇ ਰੱਖ ਕੇ ਸਕੱਤਰ ਆ ਗਈ ਮਾਂ ਜੀ, ਸਟੇਜ ਦੇ ਪਿੱਛੇ ਚਲੇ ਜਾਂਦੀ। ਸਟੇਜ ਦੇ ਪਿੱਛੇ ਚਲੇ ਜਾਣ ਦਾ ਕੀ ਭਾਵ ਹੈ ਕਿ ਇਹ ਖਾਂਗੀ ਹੈ ਜਿਹੜਾ, ਇਹ ਨਾਟਕ ਹੈ, ਸਟੇਜ ਤੇ ਖੇਡਿਆ ਜਾ ਰਿਹਾ, ਨਹੀਂ ਮਨਜੀਤ ਦਾ ਜਿਹੜਾ ਰੋਲ ਹੈ ਉਹ ਪਿੱਛੇ ਹੋ ਗਿਆ। ਹੁਣ ਨਿਹਾਲ ਕੌਰ ਆਪਣੇ ਆਪ ਵਿੱਚ ਹੀ ਗੱਲ ਕਰਦੀ ਕਿ ਕਹਿੰਦੀ ਨੀ ਕਿੱਧਰ ਨਾਟ ਚੱਲੀ ਹੈ, ਹੁਣ ਦੇਖੋ ਤਾਂ ਸਹੀ
ਐ ਦਗੜ ਦਗੜ ਕਰਦੀ ਫਿਰਦੀ ਹੈ ਜਿਵੇਂ ਆਪਣੇ ਪੇਕਾ ਘਰ ਹੁੰਦਾ, ਉਹ ਭੱਜੀ ਨੱਠੀ ਫਿਰਦੀ ਹੈ ਨਾ, ਤਿਆਰੀਆਂ ਵਿੱਚ ਹੈ, ਕਿਉਂਕਿ ਉਹਨੂੰ ਪਤਾ ਅੰਦਰੋਂ ਕੌਣ ਆ ਰਿਹਾ। ਆਪਣੇ ਆਪ ਨੂੰ ਠੀਕ ਹੀ, ਆਪਣੇ ਆਪ 'ਚ ਕੀ ਕਹਿੰਦੇ, ਠੀਕ ਹੀ ਕੋਈ ਤਕੜੇ ਘਰ ਦੀ ਹੋਣੀ ਹੈ, ਟਾਂਗੇ 'ਤੇ ਆਈ ਹੈ ਜਿਹੜੀ, ਕਿਹਦੇ ਬਾਰੇ ਸੋਚਦੀ, 71 ਦੇ ਬਾਰੇ। ਗੁਆਂਢ ਨਰਗੀ ਕੰਗਾਲ ਨਹੀਂ ਹੋਣੀ, ਨੂੰਹ ਧੀ ਨੂੰ ਐਡਾ ਆਪ ਮੁਹਾਰਾ ਨਹੀਂ ਹੋਣਾ ਚਾਹੀਦਾ। ਇੱਕ ਇਹਦੇ ਸਹੁਰੇ ਨੇ ਵੀ ਇਹਨੂੰ ਮਸਤਾ ਰੱਖਿਆ, ਕਿਹਦੇ ਨੇ, ਮਨਜੀਤ ਕੌਰ ਨੇ। ਮਨਜੀਤ ਕੌਰ ਦੇ ਬਾਰੇ ਆਪਣੇ ਆਪ ਵਿੱਚ ਬੋਲਦੀ ਹੈ, ਘੁੰਡ ਚੁਕਾ ਕੇ ਕਹਿੰਦੇ ਇਹਨੂੰ ਘੁੰਡ ਕੱਢਣ ਦੀ ਮਨਾਹੀ ਕਰ ਦਿੱਤੀ ਹੈ, ਕਿ ਇਹਨੇ ਘੁੰਡ ਹੀ ਨਹੀਂ ਕੱਢਣਾ, ਹੁਣ ਇਹ ਕਿਸੇ ਤੋਂ ਵੀ ਪੱਲਾ ਨਹੀਂ ਕਰਦੀ, ਬੀਹੀ ਵਿੱਚ ਨੰਗੇ ਮੂੰਹ ਘਾਟ ਜਾ ਖੜਦੀ ਹੈ। ਬੀਹੀ ਮੀਨਸ ਗਲੀ ਵਿੱਚ, ਕਹਿੰਦੀ ਗਲੀ ਵਿੱਚ ਨਾ, ਗਲੀ ਵਿੱਚ ਨੰਗੇ ਮੂੰਹ ਚਲੇ ਜਾਂਦੀ। ਜਦਕਿ ਜਿਹੜੀ ਨਿਹਾਲ ਕੌਰ ਹੈ ਪੁਰਾਣੇ ਵਿਚਾਰਾਂ ਵਾਲੀ ਹੋਣ ਕਰਕੇ, ਉਹ ਕਹਿੰਦੀ ਕਿ ਨੂੰਹ ਧੀ ਨੂੰ ਨਾ ਘੁੰਡ ਕੱਢ ਕੇ ਰੱਖਣਾ ਚਾਹੀਦਾ ਸਹੁਰੇ ਘਰ ਵਿੱਚ। ਅੱਗੋਂ ਕੀ ਕਹਿੰਦੀ ਹੈ, ਪਰ ਅਚਾਨਕ ਸੁਖਦੀਵ ਤੇ ਮਨਜੀਤ ਆਉਂਦੇ ਨੇ, ਇੱਕ ਦੂਜੇ ਦੇ ਹੱਥ ਵਿੱਚ ਕੰਘੀ ਪਾਈ, ਹੱਥ ਪਕੜ ਕੇ, ਉਂਗਲ ਪਕੜ ਕੇ ਆਉਂਦੇ ਨੇ, ਕਿਉਂਕਿ ਦੋਨਾਂ ਦੀ ਆਪਸ ਵਿੱਚ ਬੜੀ ਸਮਝਦਾਰੀ ਹੈ। ਹੱਕੀ ਬੱਕੀ ਰਹਿ ਜਾਂਦੀ, ਆਹ ਕੀ, ਮੈਂ ਤਾਂ ਸੋਚਦੀ ਸੀ 71 ਨੇ ਆਉਣਾ, ਇਹ ਮੇਰਾ ਪੁੱਤਰ ਆ ਗਿਆ, ਪੁੱਤਰ ਨਾਲ ਤਾਂ ਪਿਆਰ ਵੀ ਬੜਾ। ਮਾਂ ਜੀ ਮੱਥਾ ਟੇਕਦਾ, ਜੁਗ ਜੁਗ ਜੀ, ਪੁੱਤ ਤੂੰ ਤਾਂ ਪਰਸੋਂ ਆਉਣਾ ਸੀ, ਅੱਜ ਕਿਵੇਂ ਆ ਗਿਆ, ਉਹ ਤਾਂ ਚੰਗਾ ਹੀ ਹੋਇਆ। ਉਹਦੇ ਸਿਰ ਤੇ ਹੱਥ ਰੱਖ ਕੇ ਉਹਨੂੰ ਅਸੀਸ ਦਿੰਦੀ, ਪਿਆਰ ਭਰੀ, ਪੁੱਤਰ ਆਇਆ, ਚਾਹ ਤਾਂ ਬੜਾ ਹੁੰਦਾ ਮਾਵਾਂ ਨੂੰ ਵੀ। ਸੁਖਦੇਵ ਕੀ ਕਹਿੰਦਾ, ਤੈਨੂੰ ਕਿਹਨੇ ਕਿਹਾ ਸੀ ਮਾਂ ਜੀ ਵੀ ਮੈਂ ਪਰਸੋਂ ਆਉਣਾ, ਬਈ ਭਾਈ ਮੁੰਡਿਆ ਤੇਰੀ ਬਹੂ ਤਾਂ ਬੜੀ ਚਲਾਕ ਹੈ, ਇਸੇ ਖੇਖਨਹਾਰੀ ਨੇ ਮੈਨੂੰ ਦੱਸਿਆ ਸੀ। ਖੇਖਨਹਾਰੀ ਮੀਨਸ ਜਿਹੜੀ ਪਖੰਡ ਕਰਦੀ ਹੈ, ਵੀ 27 ਤਰੀਕ ਨੂੰ ਆਉਣਾ। ਪਰ ਮੈਂ ਤਾਂ ਬਾਪੂ ਜੀ ਨੂੰ ਚਿੱਠੀ ਲਿਖੀ ਸੀ, ਉਹਦੇ ਵੀ 25 ਤਰੀਕ ਹੀ ਲਿਖੀ ਸੀ, ਵੀ ਮੈਂ ਤਾਂ 25 ਤਰੀਕ ਲਿਖਿਆ ਸੀ। ਅੱਗੋਂ ਮਨਜੀਤ ਕੀ ਕਹਿੰਦੀ, ਇਸ ਗੱਲ ਨੂੰ ਕਵਰ ਕਿਵੇਂ ਕਰਦੀ। ਸੁਖਦੇਵ ਜੀ, ਬਾਪੂ ਜੀ ਨੇ ਤਾਂ ਮੈਨੂੰ ਦੱਸਿਆ ਤਾਂ 25 ਤਰੀਕ ਹੀ ਸੀ, ਦੋ ਕੁ ਦਿਨਾਂ ਬਾਅਦ ਤਾਂ 27 ਕਹਿਣ ਲੱਗ ਪਏ ਮਾਤਾ ਜੀ। ਫਿਰ ਮੈਂ ਕਿਹਾ ਇਹਨਾਂ ਨੂੰ ਭੁਲੇਖ ਵਿੱਚ ਪੈ ਹੀ ਰਹਿਣ ਦਿਓ, ਕਿਉਂ ਚੰਗਾ ਨਹੀਂ ਹੋਇਆ ਮਾਂ ਜੀ, ਦੋ ਦਿਨ ਪਹਿਲੇ ਆ ਗਏ। ਸੁਖਦੇਵ ਜੀ ਗੱਲ ਵੀ ਕਵਰ ਕਰ ਲਈ ਕਿ ਮਾਂ ਜੀ ਮੇਰੀ ਗੱਲ ਦਾ ਗੁੱਸਾ ਨਾ ਕਰਨ, ਕਿ ਮੈਂ ਮਾਂ ਜੀ ਤੋਂ ਇਹ ਗੱਲ ਲੁਕਾਈ ਹੈ। ਪਰ ਹੁਣ ਉਹਨੇ ਪਤੀ ਦਾ ਨਾਮ ਲੈ ਕੇ ਕਿਹਾ, ਕਿਉਂ ਸੁਖਦੇਵ ਜੀ, ਬਾਪੂ ਜੀ ਨੇ ਤਾਂ ਮੈਨੂੰ ਦੱਸਿਆ ਸੀ, ਹੁਣ ਇਹ ਗੱਲ ਨਹੀਂ ਉਹਨੂੰ ਜਚਣੀ। ਚੰਗਾ ਤਾਂ ਹੋਇਆ, ਪਰ ਮੁੰਡੇ ਦਾ ਨਾਂ ਕਦੋਂ ਤੂੰ ਲੈਣ ਲੱਗ ਪਈ। ਕਹਿੰਦੀ ਚੰਗਾ ਤਾਂ ਹੋਇਆ, ਮੇਰਾ ਪੁੱਤਰ ਦੋ ਦਿਨ ਪਹਿਲਾਂ ਗਿਆ, ਪਰ ਤੂੰ ਨਾਮ ਕਿਵੇਂ ਲੈ ਕੇ ਬੁਲਾਇਆ ਮੇਰੇ ਮੁੰਡੇ ਦਾ, ਤੇਰੀ ਹਿੰਮਤ ਕਿਵੇਂ ਹੋਈ। ਮਨਜੀਤ ਕੀ ਅੱਗੋਂ ਕਹਿੰਦੀ, ਇਹਨਾਂ ਨੇ ਆਪ ਹੀ ਲਾਇਆ ਸੀ ਮਾਂ ਜੀ, ਪਿਛਲੀ ਵਾਰੀ ਮੈਂ ਜਦੋਂ ਛਾਉਣੀ ਇਹਨਾਂ ਕੋਲ ਰਹਿਣ ਗਈ ਸੀ, ਮੀਨਸ ਪਿਛਲੇ ਸਾਲ ਇਹ ਆਪਣੇ ਪਤੀ ਕੋਲ ਜਿੱਥੇ ਉਹ ਨੌਕਰੀ ਕਰਦਾ ਸੀ ਉੱਥੇ ਇਹਨੂੰ ਰਹਿਣ ਦਾ ਮੌਕਾ ਮਿਲਿਆ, ਤੇ ਉੱਥੇ ਇਹ ਨਾਮ ਲੈਣ ਲੱਗ ਪਈ, ਤੇ ਨਾਮ ਲੈਣ ਦੀ ਮਨਜ਼ੂਰੀ ਵੀ ਕਿਹਨੇ ਦਿੱਤੀ, ਸੁਖਦੇਵ ਨੇ। ਹੁਣ ਮਾਂ ਜੀ ਜੇ ਮੈਂ ਤੁਹਾਡੇ ਸਾਹਮਣੇ ਲੈਣਾ ਨਹੀਂ ਤਾਂ ਨਹੀਂ ਸੀ, ਪਰ ਮੂੰਹ ਤੇ ਚੜਿਆ ਹੋਇਆ ਕੀ ਕਰਾਂ, ਹਾਸੇ ਵਿੱਚ ਹੀ ਲੈ ਜਾਂਦੀ ਨਾ। ਕਿਉਂ ਵੇ ਮੁੰਡਿਆ, ਕੀ ਕਹਿੰਦੀ ਹੈ ਇਹ, ਤੂੰ ਇਹਨੂੰ ਨਾਮ ਲੈਣਾ ਸਿਖਾਇਆ, ਨਾ ਲੈਣ ਚ ਮੈਂ ਮਾਂ ਜੀ ਔਗਣ ਹੀ ਕੀ ਹੈ, ਕਿਉਂਕਿ ਉਹ ਪੜ੍ਹਿਆ ਲਿਖਿਆ ਹੈ ਸੁਖਦੇਵ, ਉਹ ਆਪਣੀ ਪਤੀ ਦੀ ਵੀ ਆਪਣੀ ਪਤਨੀ ਦੀ ਵੀ ਸਾਈਡ ਲੈਂਦਾ, ਪਤਨੀ ਦੀਆਂ ਭਾਵਨਾਵਾਂ ਦੀ ਕਦਰ ਕਰਦਾ। ਕਹਿੰਦੇ ਕੀ ਔਗਣ ਹੈ ਮਾਂ ਜੀ, ਆਪਣੇ ਪਿੰਡ ਦੀ ਰੱਜੀ ਮਿੰਦੇ ਦਾ ਨਾਂ ਲੈਂਦੀ ਹੈ ਨਾ, ਫਿਰ ਪਿੰਡ ਦੀਆਂ ਐਗਜ਼ਾਮਪਲ ਦਿੰਦਾ ਕਿ ਪਿੰਡ ਦੀ ਜਿਹੜੀ ਰੱਜੀ ਆ ਆਪਣੇ ਵੀ ਤਾਂ ਮਿੱਤੇ ਦਾ ਨਾਮ ਲੈਂਦੀ ਹੈ ਆਪਣੇ ਪਤੀ ਦਾ, ਤੇ ਰੂੜੀ ਵੀ ਤਾਂ ਰਤਨੀ ਨੂੰ ਕੀ ਕਹਿੰਦੀ ਹੈ, ਬੋਲਾ ਹੀ ਕਹਿ ਕੇ ਬੁਲਾਉਂਦੀ ਹੈ। ਹੁਣ ਇਹ 1 ਮਾਰਕ ਕੁਸ਼ਚਨ ਵੀ ਬਣ ਸਕਦੇ ਆ, 2 ਮਾਰਕਸ ਕੁਸ਼ਚਨ ਵੀ ਬਣ ਸਕਦੇ ਆ, ਕਿ ਜੇ ਮਨਜੀਤ ਆਪਣੇ ਪਤੀ ਦਾ ਨਾਂ ਲੈ ਕੇ ਬੁਲਾਉਂਦੀ ਹੈ ਤੇ ਹੋਰ ਕੌਣ ਕੌਣ ਲੈ ਕੇ ਬੁਲਾਉਂਦਾ ਪਿੰਡ ਵਿੱਚ, ਰੱਜੀ ਆਪਣੇ ਪਤੀ ਦਾ ਨਾਮ ਮਿੱਤੇ ਲੈ ਕੇ ਬੁਲਾਉਂਦੀ ਹੈ, ਤੇ ਰੂੜੀ ਆਪਣੇ ਪਤੀ ਰਤਨੀ ਨੂੰ ਕੀ ਕਹਿ ਕੇ ਬੁਲਾਉਂਦੀ ਹੈ, ਬੋਲਾ ਕਹਿ ਕੇ ਬੁਲਾਉਂਦੀ ਹੈ। ਚੰਗੇ ਲੱਭ ਲਏ ਨੇ ਗਵਾਹ ਨਜ਼ੀਰ ਦੇਣ ਨੂੰ। ਨਿਹਾਲ ਕੌਰ ਕਹਿੰਦੀ, ਚੰਗੇ ਤੂੰ ਲੱਭੇ ਨੇ, ਨਜ਼ੀਰ ਮੀਨਸ ਇਗਜ਼ਾਮਪਲ ਦੇਣ ਨੂੰ, ਸਬੂਤ ਦੇਣ ਨੂੰ। ਮਾਂ ਜੀ ਆਦਮੀ ਨੂੰ ਘਰ ਦੀ ਤੀਵੀਂ ਸਰਦਾਰ ਜੀ ਕਹਿੰਦੀ ਬੁਰੀ ਲੱਗਦੀ ਹੈ, ਸਾਨੂੰ ਤਾਂ ਦੁਨੀਆਂ ਦੇ ਕਹਿਣ ਤੇ ਤਾਂ ਕੋਈ ਅਰਥ ਹੋਏ, ਜੇ ਮੈਨੂੰ ਸਰਦਾਰ ਜੀ ਕਹੇ ਤਾਂ ਮੈਂ ਇਹਨੂੰ ਸਰਦਾਰਨੀ ਜੀ ਕਹਾਂਗਾ ਨਾ। ਮੇਰਾ ਮਿੱਤਰ ਸੋਹਣ ਸਿੰਘ ਆਪਣੀ ਵੋਟੀ ਨੂੰ ਸਰਦਾਰਨੀ ਕਹਿੰਦਾ, ਸਾਨੂੰ ਤਾਂ ਹਾਸਾ ਆਉਂਦਾ। ਹੁਣ ਸੁਖਦੇਵ ਵੀ ਬੜਾ ਸਮਝਦਾਰ ਹੈ, ਆਪਣੀ ਪਤਨੀ ਦੀਆਂ ਗੱਲਾਂ ਨੂੰ ਕੱਟਦਾ ਨਹੀਂ ਹੈ, ਉਹਦੀ ਕਦਰ ਕਰਦਾ, ਹਾਸੇ ਮਜ਼ਾਕ ਚ ਹਰ ਗੱਲ ਲੈ ਕੇ ਜਾਂਦਾ, ਤੇ ਮਾਂ ਦੀ ਰਿਸਪੈਕਟ ਵੀ ਪੂਰੀ ਕਰਦਾ। ਜਿਹੜੇ ਮਾਂ ਗੁੱਸੇ ਚ ਬੋਲਦੀ ਬੋਲਦੀ ਹੈ, ਉਹ ਵੀ ਹਾਸੇ ਮਜ਼ਾਕ ਚ ਲਿਜਾ ਕੇ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਮਨਜੀਤ ਤੇ ਸੁਖਦੇਵ ਪੜ੍ਹੇ ਲਿਖੇ ਆਧੁਨਿਕ ਵਿਚਾਰਾਂ ਵਾਲੇ ਪਾਤਰ ਦੇ ਰੂਪ ਵਿੱਚ ਇਸ ਇਕਾਂਗੀ ਵਿੱਚ ਆਏ ਨੇ। ਮਨਜੀਤ ਕੀ ਕਹਿੰਦੇ, ਚੰਗਾ ਮਾਂ ਜੀ ਤੁਸੀਂ ਇਸ ਝਗੜੇ ਨੂੰ ਨਿਪਟਾਓ, ਮੈਂ ਕੜਾਹ ਬਣਾ ਲਿਆਵਾਂ। ਅਹੁਲ ਕੇ ਚੌਂਕੇ ਵੱਲ ਨੂੰ ਜਾਂਦੀ ਹੈ ਹਿੱਲ ਕੇ, ਮੀਨਸ ਨਿਹਾਲ ਕੌਰ, ਚੰਗਾ ਭਾਈ ਤੁਹਾਡੇ ਨਵੇਂ ਪੋਚ ਦੇ ਨਵੇਂ ਰਾਹ। ਕਹਿੰਦੇ ਮੈਂ ਤੁਹਾਨੂੰ ਕੀ ਜਾਣਾ, ਵੀ ਮੈਂ ਵੀ ਹੁਣ ਤੇਰੇ ਬਾਪੂ ਦਾ ਨਾਂ ਹੀ ਲਿਆ ਕਰੂੰਗੀ। ਉਹਨੂੰ ਖਿਚੜਦੀ ਕਿ ਮੇਰਾ ਮੁੰਡਾ ਵੀ ਇਹਨੇ ਆਪਣੇ ਵੱਸ ਵਿੱਚ ਕਰ ਲਿਆ।
ਮਨਜੀਤ ਚੌਂਕੇ ਮਾਂ ਜੀ ਦੇਖਿਓ ਕਿਤੇ ਬਾਪੂ ਜੀ ਨੂੰ ਗੁੱਸੇ ਨਾ ਕਰ ਲਿਓ ਹੋਰ ਕਿਤੇ ਉਹ ਫੇਰ ਹਾਸੇ ਮਜ਼ਾਕ 'ਚ ਲੈ ਕੇ ਜਾਂਦੀ ਕਿਤੇ ਬਾਪੂ ਦਾ ਨਾਮ ਲੈਣ ਲੱਗ ਗਏ ਬਾਪੂ ਜੀ ਨੇ ਗੁੱਸੇ ਹੋ ਜਾਣਾ ਨਿਹਾਲ ਹੋਰ ਕਿਤੇ ਕੀ ਵਿਆਹ ਕਰ ਲਓ ਦੂਜਾ ਉਹ ਸਾਨੂੰ ਕੀ ਪਤਾ ਮਾਂ ਜੀ ਦੂਜੇ ਵਿਆਹ ਦਾ ਰਿਵਾਜ ਤਾਂ ਤੁਹਾਡੇ ਪਿੰਡ 'ਚ ਹੀ ਹੋਣਾ ਸਾਡੇ ਪਿੰਡ ਤਾਂ ਕੋਈ ਦੂਜੇ ਵਿਆਹ ਦਾ ਨਾਂ ਨਹੀਂ ਲੈਂਦਾ ਹੁਣ ਮਨਜੀਤ ਸਮਝਾਉਣਾ ਚਾਹੁੰਦੀ ਕਿ ਮਾਂ ਜੀ ਹਰ ਵਕਤ ਦੂਜੇ ਵਿਆਹ ਦਾ ਨਾਂ ਕਿਉਂ ਲੈਂਦੇ ਹੈ ਇੱਥੋਂ ਹੀ ਤਾਂ ਇਕਾਂਗੀ ਦਾ ਸਿਰਲੇਖ ਉੱਭਰ ਕੇ ਸਾਹਮਣੇ ਆਉਂਦਾ ਨਿਹਾਲ ਕੌਰ ਕੀ ਕਹਿੰਦੇ ਤੁਹਾਡੇ ਪਿੰਡ ਨਾਂ ਵੀ ਲੈਂਦੀਆਂ ਹੋਣਗੀਆਂ ਤੀਵੀਆਂ ਆਪਣੇ ਆਦਮੀਆਂ ਦਾ ਉਹ ਵੀ ਇੱਕ ਗੱਲ ਨੂੰ ਕੱਟ ਕੇ ਦੂਜੀ ਗੱਲ ਕਹਿੰਦੀ ਕਹਿੰਦੇ ਜਿਹੜਾ ਤੂੰ ਇੱਥੇ ਆ ਕੇ ਨਾਮ ਲੈਣਾ ਸਿੱਖ ਲਿਆ ਤੁਹਾਡੇ ਪਿੰਡ 'ਚ ਪਤੀ ਦਾ ਨਾਮ ਲੈ ਕੇ ਬੁਲਾਉਂਦੀਆਂ ਨੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਕਿ ਕਦੀ ਕੋਈ ਕੁੜੀਆਂ ਆਪਣੇ ਪਤੀ ਦਾ ਨਾਮ ਵੀ ਲੈ ਕੇ ਬੁਲਾਉਂਦੀਆਂ ਨੇ ਮਨਜੀਤ ਕੀ ਕਹਿੰਦੇ ਤੁਹਾਡੇ ਪਿੰਡ ਨਹੀਂ ਲੈਂਦੀਆਂ ਹੁਣੇ ਤਾਂ ਗਿਣਾਈਆਂ ਨੇ ਦੋ ਸੁਖਦੇਵ ਜੀ ਨੇ ਉਹ ਫਿਰ ਉਸ ਗੱਲ ਨੂੰ ਕਰਦੀ ਹਾਜ਼ਰ ਜਵਾਬ ਹੈ ਸੁਖਦੇਵ ਵੀ ਹਾਜ਼ਰ ਜਵਾਬ ਹੈ ਪਰ ਦਲੀਲਬਾਜ਼ੀ ਨਾਲ ਪਰ ਦਲੀਲ ਦੇ ਨਾਲ ਗੱਲ ਕਰਦੇ ਕਹਿੰਦੀ ਮਾਂ ਜੀ ਕਿਉਂ ਤੁਹਾਡੇ ਪਿੰਡ ਵਿੱਚ ਤਾਂ ਲੈਂਦੇ ਨੇ ਨਾਂ ਹੁਣੇ ਤਾਂ ਸੁਖਦੇਵ ਜੀ ਨੇ ਗਿਣਾਇਆ ਕਿਹੜੇ ਕਿਹੜੇ ਨਾਂ ਰੱਜੀ ਮਿੱਤੇ ਦਾ ਨਾਮ ਲੈਂਦੀ ਹੈ ਰੂੜੀ ਰਤਨੀ ਨੂੰ ਬੋਲਾ ਕਹਿ ਕੇ ਬੁਲਾਉਂਦੀ ਹੈ ਨਿਹਾਲ ਕੌਰ ਤੱਪ ਕੇ ਮੀਨਸ ਗੁੱਸੇ ਵਿੱਚ ਆ ਗਈ ਕਿ ਮੇਰੀ ਨੂੰਹ ਕਰਦੀ ਕੀ ਹੈ ਬਸ ਨੀ ਬਹੂ ਮੂੰਹ ਸੰਭਾਲ ਕੇ ਬੋਲ ਮੈਂ ਨੀ ਇਸ ਘਰ ਵਿੱਚ ਤੈਨੂੰ ਨਾਂ ਲੈਣ ਦੇਣਾ ਆਪਣੇ ਪੁੱਤ ਦਾ ਹੁਣ ਉਹਨੂੰ ਲੱਗਦਾ ਕਿ ਇਹ ਤਾਂ ਮੇਰੀ ਹਰ ਗੱਲ ਨੂੰ ਕੱਟ ਕਰੀ ਜਾਂਦੀ ਹੈ ਮੇਰਾ ਕੋਈ ਰੋਹ ਵੀ ਨਹੀਂ ਇਹਦੇ ਤੇ ਕਹਿੰਦੀ ਮੈਂ ਜੋ ਮਰਜ਼ੀ ਹੋ ਜਾਵੇ ਮੈਂ ਤੈਨੂੰ ਨਾਮ ਨੀ ਲੈਣ ਦੇਣਾ ਆਪਣੇ ਪੁੱਤਰ ਦਾ ਚੰਗਾ ਫਿਰ ਮਾਂ ਜੀ ਮੈਂ ਮਾਂ ਜੀ ਦਾ ਪੁੱਤ ਕਹਿ ਕੇ ਹੀ ਬੁਲਾ ਦਿਆ ਕਰੂੰਗੀ ਕਹਿੰਦੀ ਮੈਂ ਕੀ ਕਿਹਾ ਕਰੂੰਗੀ ਮਾਂ ਜੀ ਦਾ ਪੁੱਤ ਆ ਜਾਓ ਇੱਧਰ ਨੂੰ ਦੇਖ ਲੈ ਇਹ ਵੜਦੀ ਇਹਦੀ ਜ਼ੁਬਾਨ ਮੂੰਹ 'ਚ ਕਹਿੰਦੀ ਦੇਖੋ ਹੁਣ ਇਹਨੇ ਕੀ ਕਹਿਣਾ ਮੈਨੂੰ ਖਿਜਾਉਂਦੀ ਹੈ ਮੇਰੇ ਤੇ ਗੁੱਸਾ ਕਰਦੀ ਹੈ ਕਹਿੰਦੀ ਮਾਂ ਦਾ ਪੁੱਤ ਕਹਿ ਕੇ ਬੁਲਾ ਦਿਆ ਕਰੂੰਗੀ ਇਹਦੀ ਜ਼ੁਬਾਨ ਅੰਦਰ ਹੁੰਦੀ ਹੈ ਇਹ ਨਹੀਂ ਵੀ ਨੂੰ ਧੀ ਚੁੱਪੀ ਕਰ ਜੇ ਮੇਰੀ ਗੱਲ ਦਾ ਸੁਖਦੇਵ ਕੀ ਕਹਿੰਦਾ ਪਰ ਮਾਂ ਜੀ ਹੋਰ ਕਹੇ ਵੀ ਕੀ ਉਹ ਆਪਣੀ ਪਤਨੀ ਦੀ ਵੀ ਸਾਈਡ ਲੈਂਦਾ ਜੇ ਕੋਈ ਮੁੰਡਾ ਕੁੜੀ ਹੋਵੇ ਤਾਂ ਉਹਦਾ ਪਿਓ ਕਹਿ ਕੇ ਹੀ ਬੁਲਾ ਲਿਆ ਕਰੇ ਅਜੇ ਔਲਾਦ ਨਹੀਂ ਨਾ ਹੋਈ ਹੁਣ ਤਾਂ ਤੇਰਾ ਪੁੱਤ ਕਹਿ ਕੇ ਹੀ ਬੁਲਾਉਣਾ ਨਾ ਉਹਨੇ ਕਿਉਂਕਿ ਉਹਨਾਂ ਦੇ ਘਰ ਕੋਈ ਬੱਚਾ ਅਜੇ ਪੈਦਾ ਨਹੀਂ ਹੋਇਆ ਮੁੰਡਾ ਕੁੜੀ ਹੋ ਚੁੱਕੇ ਇਹਦੇ 2.5 ਸਾਲ ਹੋਏ ਵਿਆਹ ਨੂੰ ਤੇ ਮੁੰਡਾ ਕੁੜੀ ਹੁੰਦੇ ਨੇ ਹੁਣ ਉਹਨੂੰ ਇੱਕ ਹੋਰ ਗੱਲ ਮਿਲ ਗਈ ਨਿਹਾਲ ਕੌਰ ਨੂੰ ਤਾਂ ਇੱਕ ਬਹਾਨਾ ਚਾਹੀਦਾ ਸੀ ਪਹਿਲਾਂ ਉਹਦੇ ਸਬਜ਼ੀ 'ਚ ਨੁਕਸ ਕੱਢੇ ਉਹਨੂੰ ਤਾਨੇ ਮਿਲੇ ਦਿੱਤੇ ਉਹਦੇ ਇਸਤਰੀ ਸਭਾ ਬਣਾਉਣ ਤੇ ਫਿਰ ਉਹਨੂੰ ਗੁੱਸਾ ਕੀਤਾ ਕਿ ਉਹਨੇ ਪਤੀ ਦਾ ਨਾਮ ਕਿਉਂ ਲਿਆ ਹੁਣ ਉਹਨੂੰ ਇੱਕ ਪੁਆਇੰਟ ਮਿਲ ਗਿਆ ਕਿ ਇਹਨੇ ਤਾਂ ਸਾਡੇ ਘਰ ਦਾ ਕੋਈ ਚਿਰਾਗ ਵੀ ਨਹੀਂ ਦਿੱਤਾ 2.5 ਸਾਲ ਹੋ ਗਏ ਵਿਆਹ ਨੂੰ ਸਾਡੇ ਖਾਨਦਾਨ ਦਾ ਕੋਈ ਚਿਰਾਗ ਨਹੀਂ ਦਿੱਤਾ ਇਹਨੇ ਕਿ ਜਿਹੜਾ ਜਿਹਦੇ ਨਾਲ ਸਾਡਾ ਵੰਸ਼ ਹੈ ਅੱਗੇ ਤੁਰੇ ਇਸੇ ਕਰਕੇ ਤਾਂ ਮਾਂ ਜੀ ਨੇ ਤੁਹਾਡਾ ਦੂਜੇ ਵਿਆਹ ਦਾ ਪ੍ਰਬੰਧ ਕਰ ਛੱਡਿਆ ਹੋਇਆ ਹੁਣ ਮਨਜੀਤ ਆ ਗਈ ਹੈ ਆਪਣੀ ਗੱਲ ਤੇ ਸੁਖਦੇਵ ਨੂੰ ਦੱਸਦੀ ਹੈ ਕਿ ਮਾਂ ਜੀ ਹਰ ਸਮੇਂ ਮੈਨੂੰ ਦੂਜੇ ਵਿਆਹ ਦੀਆਂ ਧਮਕੀਆਂ ਦਿੰਦੇ ਨੇ ਇਹਦਾ ਮਤਲਬ ਇਹਨਾਂ ਦੇ ਅੰਦਰ ਇਹੀ ਪਹਿਲਾਂ ਹੀ ਪ੍ਰੀ ਪਲੈਨਿੰਗ ਚੱਲ ਰਹੀ ਹੈ ਕਿ ਇਹਨੇ ਸਾਡੀ ਇੱਛਾ ਪੂਰੀ ਨਹੀਂ ਕੀਤੀ ਇਹਨੇ ਕੋਈ ਪੁੱਤਰ ਧੀ ਨਹੀਂ ਜੰਮਿਆ ਪੈਦਾ ਨਹੀਂ ਕੀਤਾ ਇਸ ਕਰਕੇ ਮੈਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰ ਦੇਣਾ ਨਿਹਾਲ ਕੌਰ ਕੀ ਕਹਿੰਦੀ ਹੈ ਪ੍ਰਬੰਧ ਕੀਤਾ ਤਾਂ ਨਹੀਂ ਪਰ ਹੁਣ ਕਰਨਾ ਪਊ ਤੇਰੇ ਇਹਨਾਂ ਲੱਛਣਾਂ ਤੋਂ ਕਹਿੰਦੀ ਹੁਣ ਤੱਕ ਤਾਂ ਮੈਂ ਪ੍ਰਬੰਧ ਨਹੀਂ ਸੀ ਕੀਤਾ ਤੈਨੂੰ ਮੈਂ ਧਮਕੀਆਂ ਹੀ ਦਿੰਦੀ ਸੀ ਪਰ ਹੁਣ ਮੈਨੂੰ ਲੱਗਦਾ ਤੇਰੇ ਜੋ ਲੱਛਣ ਨਜ਼ਰ ਆਉਂਦੇ ਨਾ ਤੂੰ ਇੰਨੀ ਜ਼ਬਾਨ 'ਚ ਲੜਾਉਂਦੀ ਹੈ ਮੇਰੇ ਨਾਲ ਹਾਜ਼ਰ ਜਵਾਬ ਹੈ ਹਰ ਗੱਲ ਦਾ ਘੜਿਆ ਘੜਾਇਆ ਜਵਾਬ ਦਿੰਦੀ ਹੁਣ ਮੈਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰ ਦੇਣਾ ਸੁਖਦੇਵ ਕਹਿੰਦਾ ਹਾਂ ਬੜੀ ਖੁਸ਼ ਨਾ ਕਰੋ ਪ੍ਰਬੰਧ ਮਾਂ ਜੀ ਮੇਰੇ ਦੂਜੇ ਵਿਆਹ ਦਾ ਸੁਖਦੇਵ ਵੀ ਹਾਸੇ ਵਿੱਚ ਲੈ ਜਾਂਦਾ ਹੁਣ ਇਹ ਦੇਖੋ ਉਹਦੇ ਵੱਲੋਂ ਵੀ ਦੂਜੇ ਵਿਆਹ ਦੀ ਗੱਲ ਹੋ ਗਈ ਨਿਹਾਲ ਕੌਰ ਬਾਰ ਬਾਰ ਕਹਿੰਦੀ ਹੈ ਇਸ ਕਰਕੇ ਇਕਾਂਗੀ ਦਾ ਸਿਰਲੇਖ ਬਿਲਕੁਲ ਢੁੱਕਵਾਂ ਹੈ ਦੂਜਾ ਵਿਆਹ ਕੀ ਕਹਿੰਦਾ ਹਾਂ ਮਾਂ ਜੀ ਖੁਸ਼ੀ ਨਾਲ ਕਰੋ ਦੂਜੇ ਵਿਆਹ ਦਾ ਪ੍ਰਬੰਧ ਮਨਜੀਤ ਮੇਰੇ ਕੋਲ ਛੋਹ ਨਹੀਂ ਰਿਹਾ ਕਰੋ ਤੇ ਤੁਹਾਡੀ ਦੂਜੀ ਨੂੰ ਤੁਹਾਡੀ ਸੇਵਾ ਕਰਿਆ ਕਰੋ ਸਲੀਕੇ ਨਾਲ ਗੱਲ ਕਰ ਦਿੱਤੀ ਜਿਹੜੀ ਉਲਝਣ ਪੈਦਾ ਹੋਈ ਹੈ ਨਾ ਉਹਨੂੰ ਸੁਲਝਾਉਣ ਦੀ ਕਿਵੇਂ ਕੋਸ਼ਿਸ਼ ਕੀਤੀ ਸੁਖਦੇਵ ਪੜ੍ਹਿਆ ਲਿਖਿਆ ਨੌਕਰੀ ਬਾਹਰ ਕਰਦਾ ਕੀ ਕਹਿੰਦਾ ਮਾਂ ਜੀ ਖੁਸ਼ੀ ਖੁਸ਼ੀ ਕਰੋ ਦੂਜੇ ਵਿਆਹ ਦਾ ਪ੍ਰਬੰਧ ਮੈਨੂੰ ਕੋਈ ਹਰਜ਼ ਨਹੀਂ ਪਰ ਮੇਰੀ ਮਨਜੀਤ ਜਿਹੜੀ ਮੈਂ ਪਹਿਲੀ ਪਤਨੀ ਲਿਆਉਂਦੀ ਹੈ ਆਪਣੀ ਲਾਵਾਂ ਲਈਆਂ ਨੇ ਮੈਂ ਉਹਦੀਆਂ ਫੀਲਿੰਗਸ ਨੂੰ ਹਰਟ ਨਹੀਂ ਕਰਨਾ ਮੈਂ ਉਹਦੀਆਂ ਭਾਵਨਾਵਾਂ ਦੀ ਪੂਰੀ ਕਦਰ ਕਰਦਾ ਉਹ ਮੇਰੇ ਕੋਲ ਛੋਹ ਨਹੀਂ ਰਿਹਾ ਕਰੂ ਜਿੱਥੇ ਮੇਰੀ ਜੋਬ ਹੈ ਤੇ ਜਿਹੜੀ ਦੂਜੀ ਲਿਆਓਗੇ ਉਹ ਤੁਹਾਡੀ ਸੇਵਾ ਕਰਿਆ ਕਰੂ ਕਿਉਂਕਿ ਤੁਸੀਂ ਆਪਣੀ ਮਨ ਮਰਜ਼ੀ ਅਨੁਸਾਰ ਲਿਆਉਣੀ ਹੈ ਸੁਖਦੇਵ ਹਾਂ ਬੜੀ ਖੁਸ਼ੀ ਨਾਲ ਕਰੋ ਪ੍ਰਬੰਧ ਦੂਜੇ ਵਿਆਹ ਦਾ ਨਿਹਾਲ ਕੌਰ ਕੀ ਕਹਿੰਦੀ ਕਿਉਂ ਮੇਰੀ ਸੇਵਾ ਕਿਉਂ ਕਰਿਆ ਕਰੂ ਸੁੱਖੀ ਸਾਂਦੀ ਨਹੀਂ ਜੀ ਮਾਂ ਜੀ ਦੀ ਸੇਵਾ ਕਰਨ ਨੂੰ ਮੈਂ ਰਹੂੰ ਇੱਥੇ ਮਾਂ ਜੀ ਨੂੰ ਮੇਰੀ ਸੇਵਾ ਬਹੁਤ ਪਸੰਦ ਆਈ ਲੱਗਦੀ ਹੈ ਹੁਣ ਇੱਕ ਹੋਰ ਟੌਂਟ ਕੱਸਦੀ ਹੈ ਨਾ ਮਨਜੀਤ ਹਾਸੇ 'ਚ ਲੈ ਕੇ ਜਾਂਦੀ ਨਹੀਂ ਸੁਖਦੇਵ ਜੀ ਮੈਂ ਇੱਥੇ ਰਹੂੰ ਦੂਜੀ ਤੁਹਾਡੇ ਕੋਲ ਰਹੂ ਨਿਹਾਲ ਕੌਰ ਸੁਖਦੇਵ ਵੱਲ ਦੇਖ ਕੇ ਵੀ ਆ ਪੁੱਤ ਮੂੰਹ ਹੱਥ ਧੋ ਕੇ ਕੱਪੜੇ ਬਦਲ ਥੱਕਿਆ ਹੋਵੇਗਾ ਇਹਨੇ ਕਿਹਾ ਵਿਆਹ ਵਿੱਚ ਬੀ ਦਾ ਲੇਖਾ ਪਾ ਦਿੱਤਾ ਕਿ ਵਿਆਹ ਵਿੱਚ ਬੀ ਦਾ ਲੇਖਾ ਪਾ ਦੇਣਾ ਮੀਨਸ ਸਾਨੂੰ ਤਾਂ ਖੁਸ਼ੀ ਹੈ ਤੇਰੇ ਘਰ ਆਉਂਦੀ ਇਹ ਕਿਹੜੀਆਂ ਗੱਲਾਂ ਲੈ ਕੇ ਬੈਠ ਗਈ ਹੈ
ਅੱਗੇ ਮਨਜੀਤ ਨਹੀਂ ਮਾਂ ਜੀ ਕੜਾਹ ਵਿੱਚ ਵਿਆਹ ਦਾ ਵੀ ਲੇਖਾ ਕੜਾਹ ਤਾਂ ਤਿਆਰ ਹੋ ਗਿਆ ਵਿਆਹ ਵੀ ਦੇਖੋ ਹੁਣ ਉਹ ਕਹਿੰਦੀ ਹੈ ਨਹੀਂ ਮਾਂ ਜੀ ਵਿਆਹ ਵਿੱਚ ਬੀ ਦਾ ਲੇਖਾ ਨਹੀਂ ਕੜਾਹ ਵਿੱਚ ਵਿਆਹ ਦਾ ਲੇਖਾ ਮੈਂ ਕੜਾਹ ਬਣਾਇਆ ਤੁਸੀਂ ਬਰਾਤ ਤਿਆਰ ਕਰੋ ਸੁਖਦੇਵ ਆਓ ਮਾਂ ਜੀ ਕੋਈ ਹੋਰ ਗੱਲ ਕਰੀਏ ਵਿਆਹ ਦੀਆਂ ਗੱਲਾਂ ਤਾਂ ਹੁੰਦੀਆਂ ਰਹਿਣਗੀਆਂ ਸੁਖਦੇਵ ਤੇ ਨਿਹਾਲ ਕੌਰ ਸਟੇਜ ਤੋਂ ਪਰੇ ਚਲੇ ਜਾਂਦੇ ਮੀਨਸ ਇਹਨਾਂ ਦਾ ਜਿਹੜਾ ਰੋਲ ਸੀ ਸ਼ੁਰੂ ਤੋਂ ਲੈ ਕੇ ਆਪਾਂ ਨਿਹਾਲ ਕੌਰ ਨੂੰ ਡਾਇਲੋਗ ਬੋਲਦੇ ਦੇਖਦੇ ਹਾਂ ਵਾਰਤਾਲਾਪ ਕਰਦੇ ਹਾਂ ਹੁਣ ਉਹ ਪਿੱਛੇ ਚਲੇ ਜਾਂਦੇ ਆ ਮਨਜੀਤ ਉੱਚੀ ਉੱਚੀ ਮੈਂ ਕਿਹਾ ਜੀ ਸੁਖਦੇਵ ਜੀ ਕਹਾਂ ਤਾਂ ਮਾਂ ਜੀ ਗੁੱਸੇ ਹੁੰਦੇ ਨੇ ਸਰਦਾਰ ਜੀ ਕਹਾਂ ਤਾਂ ਤੁਸੀਂ ਨੀ ਮੰਨਦੇ ਮੈਂ ਹੁਣ ਕੀ ਕਹਾਂ ਕਿਉਂ ਕੀ ਗੱਲ ਹੈ ਮਨਜੀਤ ਜੀ ਪਾਣੀ ਗਰਮ ਹੈ ਗੁਸਲਖਾਨੇ ਵਿੱਚ ਰੱਖਿਆ ਬਾਹਰ ਹੀ ਪਟੜਾ ਰੱਖਦੇ ਹਾਂ ਪਟੜਾ ਮੀਨ ਚੌਂਕੀ ਅੰਦਰੋਂ ਬਾਹਰ ਆਉਂਦਾ ਹੋਇਆ ਗੁਸਲਖਾਨੇ ਵਿੱਚ ਰੱਖੋ ਜੀ ਪਾਣੀ ਉਹ ਆਪਣੇ ਪਤੀ ਦੀਆਂ ਗੱਲਾਂ ਦਾ ਸਾਰਾ ਧਿਆਨ ਰੱਖਦੇ ਕਿ ਉਹ ਆਏ ਨੇ ਉਹਨਾਂ ਨੇ ਇਸ਼ਨਾਨ ਕਰਨਾ ਮਨਜੀਤ ਜਾਓ ਤੁਸੀਂ ਚੌਂਕੇ ਵਿੱਚ ਇੱਕ ਮਿੰਟ ਖੜੇ ਹੋਵੋ ਮੈਂ ਪਾਣੀ ਰੱਖਾ ਵਾਂ ਮਨਜੀਤ ਪਾਣੀ ਦੀ ਬਾਲਟੀ ਚੁੱਕ ਕੇ ਸਟੇਜ ਦੇ ਪਿੱਛੇ ਜਾਂਦੀ ਹੈ ਮਾਂ ਜੀ ਅੱਜ ਰਸੋਈ ਵਿੱਚੋਂ ਬੜੀਆਂ ਖੁਸ਼ਬੂਆਂ ਆਉਂਦੀਆਂ ਨੇ ਸੁਖਦੇਵ ਕਹਿ ਰਿਹਾ ਕਿਉਂ ਨਾ ਆਣ ਖੁਸ਼ਬੂਆਂ ਪੁੱਤ ਸਾਨੂੰ ਤਾਂ ਚੰਦ ਚੜ ਗਿਆ ਤੇਰੇ ਆਏ ਦਾ ਉਹਨੂੰ ਆਪਣੇ ਪੁੱਤਰ ਦੇ ਆਉਣ ਦੀ ਬੜੀ ਖੁਸ਼ੀ ਹੈ ਆਹੋ ਦੀ ਨਹੀਂ ਤੁਹਾਡੇ ਨੀ ਤਾਂ ਬਾਰੇ ਆ ਹੁੰਦਾ ਗੱਲਾਂ ਵਿੱਚ ਤੀਵੀਂ ਖਸਮ ਦੇ ਤੇ ਜੇ ਦੋ ਤੀਵੀਆਂ ਹੋ ਗਈਆਂ ਫਿਰ ਕੀ ਕਰੋਗੇ ਉਹ ਕਹਿੰਦਾ ਤੁਹਾਡੀਆਂ ਤਾਂ ਦੋਨਾਂ ਦੀਆਂ ਗੱਲਾਂ ਹੀ ਨੀ ਮੁੱਕਦੀਆਂ ਤੇ ਜੇ ਤੀਜੀ ਆ ਗਈ ਫਿਰ ਕੀ ਕਰੋਗੇ ਮਨਜੀਤ ਕੀ ਕਹਿੰਦੀ ਹੈ ਚਲੋ ਜੀ ਤੁਸੀਂ ਨਹਾ ਲਓ ਜਲਦੀ ਜਲਦੀ ਰੋਟੀ ਤਿਆਰ ਹੈ ਕਿਉਂ ਮਾਂ ਜੀ ਆਟਾ ਬਹੁਤਾ ਤਾਂ ਨਹੀਂ ਹੋਇਆ ਹੁਣ ਉਹਨੇ ਸ਼ੁਰੂ ਚ ਕਿਹਾ ਸੀ ਨਾ ਤੂੰ ਆਟਾ ਬਹੁਤਾ ਗੁੰਨ ਲਿਆ ਠੀਕ ਕਰ ਲਾਉਂਦਾ ਸੀ ਨਾ ਕਾਉਂ ਕਿ ਨਹੀਂ ਕਿ ਕਾਉਂ ਬਨੇਰੇ ਤੇ ਬੋਲਿਆ ਸੀ ਕਿ ਮੇਰੇ ਪਤੀ ਸੁਖਦੇਵ ਨੇ ਆਉਣਾ ਹੁਣ ਤੁਸੀਂ ਚਰਖਾ ਚੁੱਕ ਦਿਓ ਤੇ ਰਸੋਈ ਵੱਲ ਜ਼ਰਾ ਧਿਆਨ ਦਿਓ ਕਿਉਂਕਿ ਸਵੇਰ ਦੀ ਚਰਖਾ ਡਾਹ ਕੇ ਬੈਠੀ ਹੈ ਮੈਂ ਤੁਹਾਡੇ ਪੁੱਤ ਦਾ ਗੁਸਲ ਕਰਾ ਦੇਵਾਂ ਗੁਸਲ ਮੀਨਸ ਉਹਨਾਂ ਨੂੰ ਇਸ਼ਨਾਨ ਕਰਵਾ ਦੇਵਾਂ ਮਨਜੀਤ ਜੀ ਕਰੋ ਕੰਮ ਤੁਸੀਂ ਮੈਂ ਕਰ ਲਉ ਗੁਸਲ ਆਪੇ ਬਾਪੂ ਜੀ ਖੇਤੋਂ ਕਦ ਤੱਕ ਆਉਣਗੇ ਸੁਖਦੇਵ ਜਿਹੜਾ ਆਪਣੀ ਪਤਨੀ ਨੂੰ ਕਹਿੰਦਾ ਤੁਸੀਂ ਆਪਣਾ ਕੰਮ ਕਰੋ ਤੁਸੀਂ ਮੇਰੀ ਚਿੰਤਾ ਨਾ ਕਰੋ ਮੈਂ ਆਪੇ ਇਸ਼ਨਾਨ ਦਾ ਕਰਵਾਉਣ ਜੋ ਇਸ਼ਨਾਨ ਕਰਨਾ ਗਰਮ ਪਾਣੀ ਵੀ ਕਰ ਲਉਂ ਆਪਣਾ ਜੋ ਚੀਜ਼ ਮੈਨੂੰ ਚਾਹੀਦੀ ਹੈ ਉਹ ਮੈਂ ਆਪੇ ਪ੍ਰਬੰਧ ਕਰ ਲਉਂ ਮਨਜੀਤ ਕਹਿੰਦੀ ਹੈ ਆਉਣ ਵਾਲੇ ਆ ਬਾਪੂ ਜੀ ਉਹਨਾਂ ਨੂੰ ਤਾਂ ਤੁਹਾਡੇ ਆਉਣ ਦੀ ਉਡੀਕ ਅੱਜ ਹੀ ਹੈਗੀ ਹੈ ਨਾ ਕਿਉਂਕਿ ਉਹਨਾਂ ਨੂੰ ਵੀ ਪਤਾ ਸੀ ਚੰਗਾ ਮੈਂ ਨਹਾ ਕੇ ਆਪ ਹੀ ਜਾ ਮਿਲੂ ਖੇਤ ਵਿੱਚ ਉਹਨਾਂ ਨੂੰ ਜੇ ਉਹ ਨਾ ਆਏ ਰੋਟੀ ਵੀ ਮੈਂ ਹੀ ਲੈ ਜਾਉ ਉਹਨਾਂ ਦੀ ਸਟੇਜ ਪਿੱਛੇ ਚਲੇ ਜਾਂਦਾ ਹੈ ਸੁਖਦੇਵ ਆਹੋ ਹੁਣ ਨੱਠ ਜਾਈ ਖੇਤ ਨੂੰ ਸਾਡੇ ਕੋਲ ਨਾ ਬੈਠੀ ਭੋਰਾ ਚਿਰ ਕੋਈ ਨੀ ਮਾਂ ਜੀ ਬਾਪੂ ਜੀ ਤਾਂ ਆਉਣ ਵਾਲੇ ਨੇ ਉਹਨਾਂ ਦੀ ਰੋਟੀ ਦਾ ਵੀ ਵੇਲਾ ਹੋਇਆ ਖਬਰੇ ਹੱਟੀ ਤੇ ਅਟਕ ਗਏ ਹੁਣ ਕਿਸੇ ਨਾਲ ਗੱਲੀ ਪੈ ਗਏ ਹੁਣ ਅੱਜ ਡਾਕੀਏ ਨੇ ਵੀ ਆਉਣਾ ਸੀ ਬੀਬੀ ਦੀ ਚਿੱਠੀ ਨਹੀਂ ਆਈ ਕਿੰਨੇ ਚਿਰ ਦੀ ਕਿਹੜੀ ਬੀਬੀ ਦੀ ਸੁਖਦੇਵ ਕੌਰ ਦੀ ਕੌਣ ਹੈ ਸੁਖਦੇਵ ਕੌਰ ਨਿਹਾਲ ਕੌਰ ਦੀ ਧੀ ਹੈ ਸੁਖੀ ਹੋਊ ਮਾਂ ਜੀ ਚਿੱਠੀ ਨਾ ਆਵੇ ਤਾਂ ਸੁਖੀ ਹੁੰਦੀ ਹੈ ਆਹੋ ਸੁਖੀ ਹੁੰਦੀ ਹੈ ਤੈਨੂੰ ਕੀ ਤੇ ਹੈ ਮੇਰੀ ਧੀ ਦਾ ਬਈ ਉਹਦੀ ਚਿੱਠੀ ਉਡੀਕੇ ਕਹਿੰਦੀ ਤੈਨੂੰ ਥੋੜੀ ਹੈ ਕਿ ਮੇਰੀ ਧੀ ਨਾਲ ਤੇਰਾ ਕੋਈ ਵਾਸਤਾ ਹੋਵੇ ਮਾਵਾਂ ਨੇ ਧੀਆਂ ਦੀ ਚਿੱਠੀ ਉਡੀਕਣੀ ਤੇ ਤੋਂ ਬਿਨਾਂ ਹੀ ਮਾਂ ਜੀ ਦੋ ਚਿੱਠੀਆਂ ਪਾ ਚੁੱਕੀ ਹਾਂ ਉਹਨੂੰ ਆਪਣੀ ਧੀ ਨੂੰ ਤਾਂ ਪੁੱਛਿਓ ਕਦੇ ਕਿੰਨਾ ਪਿਆਰ ਕਰਦੀ ਹਾਂ ਮੈਂ ਦੇਖੋ ਹਰ ਰਿਸ਼ਤੇ ਨੂੰ ਨਿਭਾਉਂਦੀ ਹੈ ਮਨਜੀਤ ਨਨਾਣ ਦਾ ਵੀ ਸਤਿਕਾਰ ਕਰਦੀ ਹੈ ਉਹਦੀ ਵੀ ਸੁੱਖ ਸਾਂਦ ਪੁੱਛਦੀ ਹੈ ਚਿੱਠੀ ਪਾ ਕੇ ਪਤੀ ਦੀਆਂ ਗੱਲਾਂ ਦਾ ਵੀ ਧਿਆਨ ਰੱਖਦੀ ਹੈ ਬਾਪੂ ਜੀ ਦੀ ਰੋਟੀ ਪਾਣੀ ਦਾ ਵੀ ਧਿਆਨ ਰੱਖਦੀ ਹੈ ਨਹੀਂ ਉਹ ਤੈਨੂੰ ਪਿਆਰ ਕਰਦੀ ਨੀ ਰੱਜਦੀ ਤੂੰ ਕਿੱਥੋਂ ਪਿਆਰ ਕਰਨ ਵਾਲੀ ਖੁੱਟਰੀ ਹੈ ਕਹਿੰਦੀ ਉਹੀ ਤੈਨੂੰ ਪਿਆਰ ਕਰਦੀ ਤੂੰ ਤਾਂ ਕਰਦੀ ਨੀ ਚੰਗਾ ਮਾਂ ਜੀ ਨਾ ਮੰਨੋ ਤਕੜੇ ਦਾ ਸੱਤੀ ਵੀ ਸੋ ਤਕੜੇ ਦਾ ਵੀ ਜਿਹੜਾ ਤਕੜਾ ਹੁੰਦਾ ਨਾ ਸੱਤੀ ਵੀ ਸੋ ਮੇਰਾ ਖਿਆਲ ਹੈ ਮੈਂ ਚਟਨੀ ਵੀ ਰਗੜ ਲਵਾਂ ਪੁਦੀਨੇ ਦੀ ਕਹਿੰਦਾ ਜਿਹਨੂੰ ਜਿਹੜਾ ਕੋਈ ਤਕੜਾ ਹੁੰਦਾ ਉਹਦੇ ਤਾਂ ਸਾਰੇ ਨੇ ਜਿਹੜਾ ਕੋਈ ਮਾੜਾ ਉਹਦਾ ਤਾਂ ਰੱਬ ਹੀ ਹੈ ਕਹਿੰਦੀ ਮੈਂ ਹੁਣ ਚਟਨੀ ਵੀ ਬਣਾ ਲਾਂ ਪੁਦੀਨੇ ਦੀ ਨਾਲ ਗੱਲ ਨੂੰ ਬਦਲਦੀ ਹੈ ਤਾਕਤਵਰ ਦੀ ਤਾਂ ਕਹਿੰਦੀ ਇਸ ਦੁਨੀਆਂ ਵਿੱਚ ਸਾਰੇ ਇੱਜ਼ਤ ਕਰਦੇ ਨੇ ਕਮਜ਼ੋਰ ਨੂੰ ਹੀ ਨੀ ਕੋਈ ਪੁੱਛਦਾ ਨੀ ਨਹੀਂ ਤੂੰ ਫੁਲਕੇ ਲਾ ਮੈਂ ਚਟਨੀ ਰਗੜ ਦੀਆਂ ਪੁਦੀਨਾ ਤੋੜ ਲਿਆਵਾਂ ਹਵੇਲੀ ਚੋਂ ਨਿਹਾਲ ਕੌਰ ਚਲੇ ਜਾਂਦੀ ਹੈ ਸੁਖਦੇਵ ਜੀ ਕਰ ਚੁੱਕੇ ਇਸ਼ਨਾਨ ਕੋਈ ਚੀਜ਼ ਤਾਂ ਨਹੀਂ ਚਾਹੀਦੀ ਚਾਹੀਦਾ ਤਾਂ ਬਹੁਤ ਕੁਛ ਹੈ ਪਰ ਦੁਨੀਆਂ 'ਚ ਜਿੰਨਾ ਕੁਝ ਮਿਲੇ ਉਹਦੇ ਨਾਲ ਹੀ ਗੁਜ਼ਾਰਾ ਕਰਨਾ ਪੈਂਦਾ ਦੂਜੇ ਵਿਆਹ ਦੀ ਘਾਟ ਹੈ ਤਾਂ ਉਹ ਵੀ ਮਾਂ ਜੀ ਪੂਰੀ ਕਰਨ ਨੂੰ ਤਿਆਰ ਨੇ ਫਿਰ ਦੂਜੇ ਵਿਆਹ ਦੀ ਗੱਲ ਕਰਤੀ ਹਾਸੇ ਮਜ਼ਾਕ 'ਚ ਮਨਜੀਤ ਨੇ ਮਾਂ ਜੀ ਵਿਚਾਰੀ ਦਾ ਵੀ ਇਹਦੇ ਵਿੱਚ ਕੀ ਕਸੂਰ ਹੈ ਮਨਜੀਤ ਜੀ ਸਾਰੀ ਉਮਰ ਬਾਪੂ ਜੀ ਵੀ ਵਿਚਾਰੀ ਮਾਂ ਨੂੰ ਦੂਜੇ ਵਿਆਹ ਕਰਵਾਉਣ ਦੀਆਂ ਧਮਕੀਆਂ ਮਿਲਦੀਆਂ ਰਹੀਆਂ ਨੇ ਹੁਣ ਗੱਲ ਨਿਕਲੀ ਕਿ ਨਿਹਾਲ ਕੌਰ ਦੇ ਮਨ 'ਤੇ ਦੂਜੇ ਵਿਆਹ ਦੀ ਜਿਹੜੀ ਕੀੜਾ ਕਿਉਂ ਫਸਿਆ ਹੈ ਕਿਉਂਕਿ ਉਹ ਸਾਰੀ ਜ਼ਿੰਦਗੀ ਆਪ ਵੀ ਇਹੀ ਧਮਕੀਆਂ ਸੁਣਦੀ ਰਹੀ ਹੈ ਸੋ ਇਹਦੇ ਭਾਣੇ ਇਸਤਰੀ ਉੱਤੇ ਕਾਬੂ ਰੱਖਣ ਲਈ ਦੂਜੇ ਵਿਆਹ ਦੀ ਧਮਕੀ ਦੇਣੀ ਜ਼ਰੂਰੀ ਹੈ ਕਹਿੰਦੇ ਸਮਾਜ ਹੀ ਏਦਾਂ ਦਾ ਹੈ ਇਸਤਰੀ ਨੂੰ ਕਾਬੂ ਰੱਖਣ ਲਈ ਨਾ ਰੋਹਬ ਰੱਖਣ ਲਈ ਦੂਜੇ ਵਿਆਹ ਦੀਆਂ ਧਮਕੀਆਂ ਦਿੰਦਾ ਹੈ ਉਨੀ ਜ਼ਰੂਰੀ ਜਿੰਨੀ ਟਾਂਗੇ ਦੇ ਲਈ ਘੋੜੇ ਲਈ ਛਾਂਟ ਕਹਿੰਦੇ
ਟਾਂਗਾ ਚਲਾਉਣ ਲਈ ਘੋੜੇ ਨੂੰ ਛਾਂਟ ਦੇਣੀ ਪੈਂਦੀ ਹੈ ਨਾ, ਸੋਟੀ ਮਾਰਨੀ ਪੈਂਦੀ ਹੈ, ਉਸੇ ਤਰ੍ਹਾਂ ਇਸਤਰੀ ਤੇ ਰੋਹ ਪਾ ਲਈ ਉਹਨੂੰ ਦੂਜੇ ਵਿਆਹ ਦੀਆਂ ਧਮਕੀਆਂ ਦੇਣੀਆਂ ਪੈਂਦੀਆਂ। ਕਦੇ ਕਦੇ ਇਹ ਛਾਂਟ ਵੱਜ ਵੀ ਜਾਂਦੀ ਹੈ ਕਿਸੇ ਹਮਾਤੜ ਦੀ, ਕਹਿੰਦਾ ਕਦੇ ਕਦੇ ਦੂਜਾ ਵਿਆਹ ਕਰਵਾ ਵੀ ਲੈਂਦੇ ਆ, ਪਰ ਅਸਾਂ ਤਾਂ ਇਹ ਛਾਂਟ ਸੁੱਟੀ ਛੱਡੀ ਹੋਈ ਹੈ। ਸੁਖਦੇਵ ਕਹਿੰਦਾ ਮੈਂ ਇਸ ਗੱਲ ਵਿੱਚ ਵਿਸ਼ਵਾਸ ਨਹੀਂ ਰੱਖਦਾ, ਮੈਂ ਤੈਨੂੰ ਇਹ ਦੁੱਖ ਨਹੀਂ ਦੇਵਾਂਗਾ। ਤੁਹਾਡੀ ਸੁੱਟੀ ਮਾਂ ਨੇ ਚੁੱਕ ਲਈ ਜਾਪਦੀ ਹੈ, ਪਰ ਬਾਪੂ ਜੀ ਐਡੇ ਸਖਤ ਹੁੰਦੇ ਸਨ ਦੂਜੇ ਵਿਆਹ ਦਾ ਡਰਾਵਾ ਦੇਣ ਵਾਲੇ। ਜਦੋਂ ਬਾਪੂ ਜੀ ਸਿਪਾਹੀ ਭਰਤੀ ਹੋਏ ਸਨ ਤਾਂ ਉਹਨਾਂ ਦਾ ਵਿਆਹ ਹੋਇਆ ਸੀ, ਸਰਦਾਰ ਬਣਨ ਵਾਲੇ ਤੱਕ ਇੱਕ ਮੁੰਡਾ ਤੇ ਇੱਕ ਕੁੜੀ ਵੀ ਸੀ, ਮੀਨਸ ਸੁਖਦੇਵ ਤੇ ਸੁਖਦੇਵ ਕੌਰ। ਪਰ ਮੈਂ ਤੇ ਭੈਣ ਜੀ ਪੈਦਾ ਹੋਏ ਤੇ ਬਾਪੂ ਜੀ ਨੇ ਸ਼ਾਇਦ ਫੌਜੀ ਨੁਕਤੇ ਅਨੁਸਾਰ ਇੰਨੀ ਕੁ ਸੰਤਾਨ ਕਾਫੀ ਨਾ ਸਮਝਿਆ ਤੇ ਉਹਨਾਂ ਨੇ ਦੂਜਾ ਵਿਆਹ ਕਰਵਾ ਲਿਆ। ਇਹਦਾ ਮਤਲਬ ਨਿਹਾਲ ਕੌਰ ਦੇ ਪਤੀ ਨੇ ਤਾਂ ਦੂਜਾ ਵਿਆਹ ਵੀ ਕਰਵਾ ਲਿਆ, ਪਰ ਸਾਡੀ ਮਾਂ ਜੀ ਦੀ ਕਿਸਮਤ ਸਮਝੋ ਤਾਂ ਕੁਛ ਹੋਰ ਸੀ। ਸਾਡੀ ਮਤਰੇਈ ਮਾਂ ਤੇ ਕੋਈ ਸੰਤਾਨ ਨਹੀਂ ਹੋਈ ਤੇ 5 ਕੁ ਸਾਲ ਬਾਅਦ ਉਹ ਆਪੇ ਹੀ ਮਰ ਗਈ ਬਿਮਾਰ ਹੋ ਕੇ। ਮਾਂ ਜੀ ਸ਼ਾਇਦ ਉਸ ਸੁਕੰਨਤ ਦਾ, ਸੁਕੰਨਤ ਨਹੀਂ ਸੌਕਣ ਦਾ ਬਦਲਾ ਕਿਸੇ ਤੋਂ ਲੈਣਾ ਚਾਹੁੰਦੇ ਹੈ। 5 ਸਾਲ ਮਾਂ ਜੀ ਦੇ ਬਹੁਤ ਕਲੇਸ਼ ਨਾਲ ਗੁਜ਼ਰੇ, ਸ਼ਾਇਦ ਮਾਂ ਜੀ ਨੂੰ ਪੋਤਾ ਪੋਤੀ ਨਾ ਹੁੰਦਾ ਵੀ ਰੋਸ ਹੈ ਤੇਰੇ ਨਾਲ, ਕਿਉਂਕਿ ਅਜੇ ਤੱਕ ਉਹਨੇ ਕੋਈ ਔਲਾਦ ਨਹੀਂ ਪੈਦਾ ਕੀਤੀ। ਆਵਾਜ਼ ਆਉਂਦੀ, ਮਾਂ ਜੀ ਆ ਜਾਓ, ਬਥੇਰਾ ਹੋ ਗਿਆ ਹੁਣ ਪੁਦੀਨਾ, ਕੀ ਚੁਗਲੀਆਂ ਕਰਦੇ ਸੀ ਮੇਰੀਆਂ। ਨਹੀਂ ਮਾਂ ਜੀ, ਤੁਹਾਡੀਆਂ ਚੁਗਲੀਆਂ ਨਹੀਂ ਸੀ, ਕਦੇ ਦੂਜੇ ਵਿਆਹ ਦੀਆਂ ਸਲਾਹ ਕਰਦੇ ਸੀ, ਗੱਲਾਂ ਆਉਂਦੀਆਂ ਨੇ ਤੁਹਾਨੂੰ ਪੁੱਟ ਪੁੱਟ। ਮੁੰਡਾ ਮੇਰਾ ਮੋਮ ਦੀ ਨੱਕ ਹੈ, ਮੀਨਸ ਬੜਾ ਸੁਲਝਿਆ ਹੋਇਆ, ਬੜਾ ਹੀ ਨਰਮ ਦਿਲ, ਜਿੱਧਰ ਮਰਜ਼ੀ ਢਾਲ ਲੈ ਉਹਨੂੰ। ਨਹੀਂ ਮਾਂ ਜੀ, ਮੈਂ ਹੀ ਕਹਿੰਦਾ ਸੀ ਕਿ ਮਾਂ ਜੀ ਦਾ ਉਲਾਂਭਾ ਲਾ ਦੇਈਏ, 5 ਕੁ ਸਾਲ ਲਈ ਦੂਜਾ ਵਿਆਹ ਕਰਵਾ ਹੀ ਲਈਏ। ਕੁੰਡੀ ਵਿੱਚ ਪੁਦੀਨਾ ਪਾ ਕੇ ਰਗੜਦੀ ਹੈ ਜਿਵੇਂ ਕੁੰਡੀ ਸੋਟਾ ਹੁੰਦਾ ਨਾ, ਪਰ ਜੇ 5 ਸਾਲਾਂ ਬਾਅਦ ਉਹ ਨਾ ਮਰੀ ਫਿਰ ਕੀ ਕਰਾਂਗੇ। ਸਮਝ ਗਈ ਨਾ, ਸਮਝ ਗਈ ਮੈਂ, ਮੈਨੂੰ ਮੁੱਲੋਂ ਹੀ ਭੋਲੀ ਨਾ ਸਮਝੋ, ਮੇਰਾ ਮਜ਼ਾਕ ਬਣਾਉਂਦੇ ਹੋ ਤੁਸੀਂ, ਮੇਰੀ ਗੱਲ ਮੇਰੇ ਪੇਸ਼ ਲਿਆਉਂਦੇ ਹੋ ਤੁਸੀਂ ਮੇਰੇ, ਪਰ ਮੈਂ ਤਾਂ ਬੇਗੁਨਾਹ ਸੀ ਤਾਂ ਰੱਬ ਨੇ ਮੇਰੀ ਸੁਣ ਲਈ। ਕੀ ਸੁਣ ਲਈ? ਕਿ ਜਿਹੜੀ ਦੂਜੀ ਪਤਨੀ ਸੀ ਉਹ ਬਿਮਾਰ ਹੋ ਕੇ ਮਰ ਗਈ। ਤੇ ਮਨਜੀਤ ਨੇ ਕੀ ਗੁਨਾਹ ਕੀਤਾ ਮਾਂ ਜੀ? ਉਸ ਵਿਚਾਰੀ ਨੇ ਕੀ ਗੁਨਾਹ ਕੀਤਾ ਜਿਹਨੂੰ ਵਿਆਹ ਕੇ ਲਿਆਈਏ ਤੇ 5 ਸਾਲਾਂ ਬਾਅਦ ਮਾਰ ਦਈਏ? ਵੇ ਮੈਂ ਮਾਰੀ ਸੀ ਉਹ? ਉਹ ਤਾਂ ਨਹੀਂ ਸੀ ਮਾਰੀ ਤੂੰ, ਇਹ ਤਾਂ ਮਾਰਨੀ ਪਊ ਨਾ। ਉਹ ਹੁਣ ਮਜ਼ਾਕ ਚ ਲੈ ਕੇ ਜਾਂਦਾ, ਬਸ ਕਰ ਵੇ ਮੁੰਡਿਆ, ਐਵੇਂ ਵਾਧੂ ਦੀਆਂ ਗੱਲਾਂ ਦੀ ਤੈਨੂੰ ਆਦਤ ਹੈ, ਲਓ ਹੁਣ ਫੁਲਕੇ ਪਾ ਕੇ ਤੁਸੀਂ ਮਾਂ ਪੁੱਤ ਰੋਟੀ ਖਾਓ ਬੈਠ ਕੇ, ਤੁਸੀਂ ਵੀ ਸੁਖਦੇਵ ਹੋਰਾਂ ਕੋਲ ਹੀ ਚੱਲ ਬੈਠੋ ਦੂਜੀ ਕੁਰਸੀ ਤੇ। ਹਰ ਇੱਕ ਦੀਆਂ ਭਾਵਨਾਵਾਂ ਦੀ ਕਦਰ ਕਰਨ ਵਾਲੀ ਮਨਜੀਤ ਹਰ ਗੱਲ ਨੂੰ ਮਜ਼ਾਕ ਵਿੱਚ ਲਿਜਾ ਕੇ ਵਧੀਕਿਆਂ ਤੇ ਕਾਬੂ ਪਾਉਣ ਦਾ ਯਤਨ ਕਰਦੀ ਹੈ। ਹੁਣ ਅੱਗੇ ਚੱਕ ਕੇ ਆਪਾਂ ਇਕਾਂਗੀ ਸਿਖਰ ਤੇ ਚੜ੍ਹਨਾ, ਕੱਲ੍ਹ ਦੀ ਕਲਾਸ ਵਿੱਚ ਆਪਣੀ ਰੀਡਿੰਗ ਕੰਪਲੀਟ ਹੋ ਜਾਣੀ ਹੈ, ਇਹ ਕੁਸ਼ਚਨ ਆਂਸਰ ਹੋ ਜਾਣੇ ਕਿ ਹੁਣ ਸੁਖਦੇਵ ਕੌਰ ਦੀ ਚਿੱਠੀ ਕੀ ਆਉਂਦੀ ਹੈ ਕਿ ਉਸਦਾ ਪਤੀ ਸ਼ਰਾਬ ਪੀ ਕੇ ਉਸਨੂੰ ਧਮਕੀਆਂ ਦਿੰਦਾ ਦੂਜੇ ਵਿਆਹ ਦੀ, ਤੇ ਜਿਹੜੀ ਮਨਜੀਤ ਕੌਰ ਦੀ ਬਣਾਈ ਹੋਈ ਇਸਤਰੀ ਸਭਾ ਹੈ ਉਹ ਕਿਵੇਂ ਸਾਥ ਦਿੰਦੀ ਹੈ ਇਸ ਉਲਝਣ ਨੂੰ ਦੂਰ ਕਰਨ ਲਈ। ਤੇ ਨਿਹਾਲ ਕੌਰ ਆਪਣੀ ਨੂੰਹ ਕੋਲੋਂ ਮਾਫ਼ੀ ਮੰਗਦੀ ਹੈ। ਠੀਕ ਹੈ ਬੱਚੇ, ਇੱਕ ਵਾਰੀ ਤੁਸੀਂ ਰੀਡਿੰਗ ਕਰ ਲੈਣਾ, ਤੇ ਮੈਂ ਅਗੇਤਰ ਦੀ ਨਾ ਤੁਹਾਨੂੰ ਅਸਾਈਨਮੈਂਟ ਭੇਜਾਂਗੀ, ਉਹ ਕੰਪਲੀਟ ਕਰਨਾ, ਔਰ ਕੱਲ੍ਹ ਦੇ ਟੈਸਟ ਵਿੱਚ ਅੰਗ ਸੰਗ ਕਹਾਣੀ ਆਉਣੀ ਹੈ ਤੇ ਅਗੇਤਰ ਇਸ ਛੱਛਾ ਭਾਗ ਮੁਹਾਵਰੇ। ਥੈਂਕ ਯੂ ਸੋ ਮਚ।